ਸਤਿ ਸ਼੍ਰੀ ਅਕਾਲ ਜੀ ਐਂਡ ਗੁੱਡ ਮਾਰਨਿੰਗ ਟੂ ਆਲ। ਕੀ ਹਾਲ ਚਾਲ ਹੈ ਜੀ ਸਾਡੇ ਸਾਰੇ ਦਰਸ਼ਕਾਂ ਦਾ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਸੋ ਅੱਜ ਬਹੁਤ ਅਹਿਮ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ, ਜਿਹਦੇ ਵਿੱਚ ਤੁਸੀਂ ਸਾਰੇ ਦਰਸ਼ਕ ਜਿਹੜੇ ਨੇ ਸਾਡੇ ਨਾਲ ਜੁੜ ਸਕਦੇ ਨੇ। ਜਦੋਂ ਇੱਥੇ ਕੈਨੇਡਾ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਅਸੀਂ ਕਿਹੜੀ ਕੈਟਾਗਰੀ ਦੇ ਵਿੱਚ ਇੱਥੇ ਆਏ ਹਾਂ। ਕੈਟਾਗਰੀ ਦੇ ਵਿੱਚ ਜ਼ਿਆਦਾਤਰ LMIA ਜਿਹੜੀਆਂ ਹੁੰਦੀਆਂ ਨੇ ਉਹਦੇ ਉੱਤੇ ਬਹੁਤ ਸਾਰੇ ਲੋਕ ਇੱਥੇ ਕੰਮ ਕਰ ਰਹੇ ਹੁੰਦੇ ਨੇ, ਪਰ ਉਹ LMIA ਦਾ ਪ੍ਰੋਸੈਸ ਕੀ ਹੁੰਦਾ ਹੈ, ਕਿਵੇਂ ਕੰਮ ਕਰਦੀ ਹੈ, ਕੀ ਉਹਦੇ ਵਿੱਚ ਹੁਣ ਚੇਂਜਸ ਆ ਰਹੇ ਨੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਸ਼ੋਅ ਦੇ ਵਿੱਚ ਗੱਲ ਕੀਤੀ ਸੀਗੀ ਕਿ ਜਿਹੜੇ PR ਜਿਹੜੇ ਜਿਨ੍ਹਾਂ ਨੇ ਲੈਣੀ ਹੈ, ਹੁਣ 30 ਅਪ੍ਰੈਲ ਤੋਂ ਜਿਹੜੀ ਹੈ PR ਪ੍ਰੋਗਰਾਮ ਦੀ ਫੀਸ ਦੇ ਵਿੱਚ ਜਿਹੜਾ ਵਾਧਾ ਹੋਣ ਲੱਗਾ। ਉਸ ਵਾਧੇ ਦੇ ਵਿੱਚ ਕੀ LMIA ਜਿਨ੍ਹਾਂ ਨੇ ਲਈਆਂ ਹੋਈਆਂ ਉਹਨਾਂ ਦੀ ਵੀ ਫੀਸ ਦੇ ਵਿੱਚ ਵਾਧਾ ਹੋ ਜਾਏਗਾ ਜਦੋਂ ਉਹ ਅਰਜ਼ੀ ਆਪਣੀ ਲਗਾਉਣਗੇ ਅੱਗੇ? ਤਾਂ ਐਕਸਟੈਂਸ਼ਨਸ ਜਿਹੜੀ ਲੈਣੀ ਹੁੰਦੀ ਹੈ LMIA ਵਾਸਤੇ ਉਹ ਕਿੰਨੀ ਦੇਰ ਪਹਿਲਾਂ ਜਿਹੜੀ ਹੈ ਲਗਾਈ ਜਾ ਸਕਦੀ ਹੈ? ਇਹ ਤਮਾਮ ਜਿਹੜੇ ਸਵਾਲਾਂ ਦੇ ਜਵਾਬ ਲਵਾਂਗੇ ਕੈਨੈਕਸ ਇਮੀਗ੍ਰੇਸ਼ਨ ਤੋਂ। ਸਾਡੇ ਨਾਲ ਅਨੁਜ ਉਰਫ AJ ਜਿਹੜੇ ਨੇ ਉਹ ਜੁੜੇ ਹੋਏ ਨੇ। ਸੋ ਇਸ ਸੰਬੰਧੀ ਵਿਸਥਾਰ ਦੇ ਨਾਲ ਜਾਣਕਾਰੀ ਉਹਨਾਂ ਕੋਲੋਂ ਹਾਸਿਲ ਕਰਾਂਗੇ। ਔਰ ਜਿਹੜੇ ਦਰਸ਼ਕਾਂ ਦੀ ਕੋਈ ਸਵਾਲ ਹੈਗੇ ਨੇ ਇਮੀਗ੍ਰੇਸ਼ਨ ਸੰਬੰਧੀ, ਤੁਸੀਂ ਪਲੀਜ਼ ਸਾਨੂੰ ਕਾਲ ਕਰ ਸਕਦੇ ਹੋ। ਨਾਲ ਦੀ ਨਾਲ ਤੁਹਾਡੀ ਕਾਲ ਅਟੈਂਡ ਕਰਾਂਗੇ ਤੇ ਤੁਹਾਡੇ ਸਾਰੇ ਸਵਾਲਾਂ ਦੇ ਉਮੀਦ ਕਰਦੇ ਹਾਂ ਕਿ ਅਸੀਂ ਜਵਾਬ ਜਿਹੜੇ ਨੇ ਉਹ ਦੇ ਸਕੀਏ। ਸੋ ਸਵਾਗਤ ਕਰਦੇ ਹਾਂ ਅਨੁਜ, ਬਹੁਤ ਬਹੁਤ ਸਵਾਗਤ ਹੈ ਜੀ ਦ ਮਾਰਨਿੰਗ ਸ਼ੋਅ ਦੇ ਵਿੱਚ। Thank you, Sherry, and good morning and ਸਤਿ ਸ਼੍ਰੀ ਅਕਾਲ to all our viewers. ਜੀ ਅਨੁਜ, ਦੇਖੋ ਅੱਜ ਉਸ ਨਬਜ਼ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੀ ਘਰ ਘਰ ਦੀ ਨਬਜ਼ ਹੈ। ਹਰ ਬੰਦੇ ਦੀ ਇੱਕੋ ਹੀ ਪਰੇਸ਼ਾਨੀ ਹੈ ਇਸ ਵੇਲੇ ਹੈ ਇਮੀਗ੍ਰੇਸ਼ਨ, ਰਾਈਟ? ਔਰ ਹਰ ਕੇਸਿਸ ਦੇ ਵਿੱਚ LMIA ਦਾ ਅਸੀਂ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਟੈਂਪਰੇਰੀ ਵਰਕਰ ਪ੍ਰੋਗਰਾਮ ਐਂਡ LMIA ਇਹ ਹੈ ਕੀ ਹੈ? ਓਕੇ, ਜਦੋਂ ਵੀ ਆਪਾਂ ਟੈਂਪਰੇਰੀ ਫਾਰਮ ਵਰਕਰ ਪ੍ਰੋਗਰਾਮ ਦੀ ਗੱਲ ਕਰਦੇ ਹਾਂ, LMI ਦੀ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਮੈਂ ਇੱਕ ਬੇਸਿਕ ਬੈਕਗਰਾਊਂਡ ਦੱਸਣਾ ਚਾਹੁੰਦਾ ਕਿ ਅਸਲ ਦੇ ਵਿੱਚ ਕੀ ਹੈਗਾ, ਜਿਵੇਂ ਆਪਾਂ ਈਜ਼ਲੀ ਸਮਝ ਸਕੀਏ ਕਿ ਵਾਟ ਦ ਪ੍ਰੋਗਰਾਮ ਇਜ਼। ਐਗਜ਼ੈਕਟਲੀ। ਸੋ ਵਾਟ ਹੈਪਨਸ, ਜਦੋਂ ਵੀ ਕਿਸੇ ਵੀ ਇੰਪਲੋਇਰ ਨੂੰ ਵਰਕ ਫੋਰਸ ਚਾਹੀਦੀ ਹੁੰਦੀ ਹੈਗੀ ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਕੋਈ ਵੀ ਇੰਪਲੋਇਰਸ ਕੀ ਕਰਦੇ ਨੇ, ਐਡਵਰਟਾਈਜ਼ਮੈਂਟ ਨਹੀਂ ਕਰਦੇ ਜੀ। ਸਭ ਤੋਂ ਪਹਿਲਾਂ ਉਹ ਰੈਫਰੈਂਸ ਦੇ ਥਰੂ ਹਾਇਰ ਕਰਦੇ ਨੇ। ਦੇ ਆਸਕ ਫॉर देयर ਓਨ EMPLOYEES ਰਿਸੋਰਸਿਸ ਕਨੈਕਸ਼ਨਸ ਕਿ ਬਈ ਕੋਈ ਅਗਰ ਹੈਗਾ ਕੈਂਡੀਡੇਟ ਤਾਂ ਦੱਸ ਦਿਓ, ਆਪਾਂ ਉਹਨਾਂ ਨੂੰ ਹਾਇਰ ਕਰ ਦਿਆਂਗੇ। ਬਿਕਾਜ਼ ਇਟਸ ਅ ਮਿਊਚੁਅਲ ਅੰਡਰਸਟੈਂਡਿੰਗ, ਰਾਈਟ? ਐਂਡ ਇੱਕ ਟਰਸਟ ਹੁੰਦਾ ਹੈਗਾ। ਜਦੋਂ ਉਹ ਐਫਰਟ ਫੇਲ ਹੋ ਜਾਂਦੀ ਹੈਗੀ ਫਿਰ ਆਪਾਂ ਐਡਵਰਟਾਈਜ਼ਮੈਂਟ ਕਰਦੇ ਹਾਂ। ਸੋ ਐਡਵਰਟਾਈਜ਼ਮੈਂਟ ਤੋਂ ਬਾਅਦ ਆਪਾਂ ਫਿਰ ਸੈਲੈਕਟ ਕਰਦੇ ਹਾਂ। ਪਰ ਜਿਹੜੇ ਵੀ ਕੈਨੇਡੀਅਨ ਇੰਪਲੋਇਰਸ ਨੇ ਤੇ ਪਹਿਲਾਂ ਤਵੱਜੋ ਆਈ ਦਿੰਦੇ ਨੇ ਕਿ ਆਪਾਂ ਇੱਥੇ ਹੀ ਹਾਇਰ ਕਰ ਲਈਏ। ਕੋਈ ਕੈਨੇਡੀਅਨਸ ਮਿਲ ਜਾਵੇ, ਕੋਈ ਪਰਮਨੈਂਟ ਰੈਜ਼ੀਡੈਂਸ ਮਿਲ ਜਾਵੇ, ਆਪਾਂ ਉਹਨਾਂ ਨੂੰ ਹਾਇਰ ਕਰ ਲਵਾਂਗੇ। ਬਿਕਾਜ਼ ਉਹਨਾਂ ਨੂੰ ਜੌਬ ਆਫਰ ਦੇਣੀ ਸੌਖੀ ਹੈਗੀ, ਉਹ ਰਾਈਟ ਨਾਓ ਅਵੇਲੇਬਲ ਨੇ, ਉਹ ਕੰਮ ਕਰ ਸਕਦੇ ਨੇ। ਬਟ ਜਦੋਂ ਆ ਸਾਰੀ ਸਟ੍ਰੈਟਜੀਜ਼ ਫੇਲ ਹੋ ਜਾਂਦੀਆਂ ਨੇ, ਇਵੈਂਚੁਅਲੀ ਇੰਪਲੋਇਰਸ ਨੂੰ ਕੈਨੇਡਾ ਦੇ ਵਿੱਚ ਕੋਈ ਵੀ ਕੈਨੇਡੀਅਨਸ ਨਹੀਂ ਮਿਲਦੇ ਨੇ, then they have another option to hire workforce for their business. So this is the very simple thing, right? Okay. So this process is administered by Government of Canada. ਜਿਹੜਾ ਡਿਪਾਰਟਮੈਂਟ ਹੈਗਾ ESDC, Employment and Social Development Canada, ਉਹ ਇਸ ਪ੍ਰੋਗਰਾਮ ਨੂੰ ਐਡਮਿਨਿਸਟਰ ਕਰਦਾ ਹੈਗਾ। ਸੋ ਪ੍ਰੋਗਰਾਮ ਕਹਿੰਦਾ ਹੈਗਾ ਕਿ ਜਦੋਂ ਵੀ ਕੈਨੇਡੀਅਨ ਇੰਪਲੋਇਰਸ ਨੂੰ ਕੋਈ ਵੀ ਕੈਨੇਡੀਅਨਸ ਨਹੀਂ ਮਿਲ ਰਹੇ ਨੇ, then they may go for overseas, ਉਹ ਬਾਹਰ ਤੋਂ ਕੋਈ ਵੀ EMPLOYEES ਹਾਇਰ ਕਰ ਸਕਦੇ ਨੇ ਜੀ। ਤਾਂ ਉਹਦਾ ਪੂਰਾ ਪ੍ਰੋਸੈਸ ਹੈਗਾ। ਯੂ ਹੈਵ ਟੂ ਗੋ ਥਰੂ ਦੀ ਐਡਵਰਟਾਈਜ਼ਮੈਂਟ ਪ੍ਰੋਸੈਸ। ਉਸ ਤੋਂ ਬਾਅਦ ਤੁਸੀਂ ਸਰਵਿਸ ਕੈਨੇਡਾ ਨੂੰ ਅਪਲਾਈ ਕਰਨਾ ਹੈਗਾ। ਯੂ ਹੈਵ ਟੂ ਟੇਕ ਦ ਪਰਮਿਸ਼ਨ ਫਰੋਮ ਸਰਵਿਸ ਕੈਨੇਡਾ। ਜਦੋਂ ਸਰਵਿਸ ਕੈਨੇਡਾ ਪਰਮਿਸ਼ਨ ਦੇ ਦੂਗੀ ਕਿ ਯੈਸ ਇਸ ਇੰਪਲੋਇਰ ਨੂੰ ਇਸ ਬਿਜ਼ਨਸ ਲਈ ਇਸ ਵਰਕਫੋਰਸ ਦੀ ਲੋੜ ਹੈਗੀ ਆ ਔਰ ਪਰਸਨ ਐਲੀਜੀਬਲ ਹੈ, ਉਹ ਇੰਪਲੋਇਰ ਐਲੀਜੀਬਲ ਹੈਗਾ, ਫਿਰ they will give you a document ਤੇ ਉਸ ਡਾਕੂਮੈਂਟ ਦਾ ਹੀ ਨਾਂ ਹੈਗਾ LMIA, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਤੇ ਆਹ ਡਾਕੂਮੈਂਟ ਟੈਕਨੀਕਲੀ ਇੱਕ ਤਰ੍ਹਾਂ ਦੀ ਜੌਬ ਆਫਰ ਹੈਗੀ ਹੈ, ਜੌਬ ਆਫਰ। ਮੇਰੇ ਕੋਲ ਕਈ ਵਾਰੀ ਕਲਾਇੰਟਸ ਆਉਂਦੇ ਨੇ, ਵਰਕਰਸ ਕਹਿੰਦੇ ਨੇ ਕਿ ਮੈਂ LMI ਲਈ ਹੈਗੀ। LMI ਬੇਸਿਕਲੀ ਇੰਪਲੋਈ ਦੀ ਨਹੀਂ ਹੁੰਦੀ ਹੈਗੀ, ਇੰਪਲੋਇਰ ਦਾ ਡਾਕੂਮੈਂਟ ਹੁੰਦਾ ਹੈਗਾ ਜੀ। ਮੰਨ ਲਓ ਮੇਰੀ ਕੰਪਨੀ ਹੈਗੀ, ਹਾਂ ਬਿਲਕੁਲ, ਜਿਹੜਾ ਕੰਪਨੀ ਚਲਾ ਰਿਹਾ, ਰਾਈਟ? ਅਗਰ ਸਾਡੀ ਕੰਪਨੀ ਨੇ LMI ਅਪਰੂਵ ਕਰਾਈਆਂ ਹੈਗੀ, ਇਟ ਮੀਨਸ ਕੰਪਨੀ ਇਜ਼ ਲੁਕਿੰਗ ਫॉर ਵਰਕਰਸ, ਰਾਈਟ? ਤੇ ਜਦੋਂ LMI ਅਪਰੂਵ ਕਰਦੀ ਹੈਗੀ ਸਰਵਿਸ ਕੈਨੇਡਾ, ਇਟ ਮੀਨਸ ਉਹ ਇੰਪਲੋਇਰ ਹਾਇਰ ਕਰ ਸਕਦਾ ਹੈਗਾ। ਭਾਵੇਂ ਬਾਹਰ ਤੋਂ ਬੰਦੇ ਹਾਇਰ ਕਰ ਸਕਦੇ ਨੇ, ਜਾਂ ਅਗਰ ਕੈਨੇਡਾ ਦੇ ਵਿੱਚ ਵੀ ਵਿਜ਼ਿਟਰਸ ਨੇ ਜਾਂ ਆਲਰੇਡੀ ਕਿਸੇ ਦੇ ਕੋਲ ਵਰਕ ਪਰਮਿਟ ਹੈਗਾ, their work permit is expiring or they want to change their work permit, they can use the LMIA. Okay. So LMI is a document that authorizes an employer to hire a foreign worker. Simple. So LMIA ਦੇ ਵਿੱਚ ਹੁਣ ਕੀ ਕਹਿ ਸਕਦੇ ਹਾਂ, ਕਿਸ ਤਰ੍ਹਾਂ ਦੇ ਜਿਹੜੇ ਬਦਲਾਅ ਆਏ ਨੇ ਤੇ ਜਿਹੜੇ ਰੋਜ਼ਗਾਰ ਦਾਤਾ ਹੈ ਉਹਨਾਂ ਦੇ ਉੱਤੇ ਇਸ ਚੇਂਜਸ ਦਾ ਜਿਹੜਾ ਕਿਵੇਂ ਦਾ ਫਰਕ ਪਏਗਾ? Okay. So
ਬੇਸਿਕਲੀ ਆਪਾਂ ਗੱਲ ਕਰਾਂਗੇ ਪ੍ਰੀ ਪੈਂਡੇਮਿਕ, ਪੈਂਡੇਮਿਕ, and now it's post pandemic, ਹਾਂ right? ਇਟਸ ਐਗਜ਼ੈਕਟਲੀ In this way, right? ਹਾਂ ਬਿਲਕੁਲ So prior to COVID, March 2020, ਉਸ ਤੋਂ ਪਹਿਲਾਂ ਹਾਲਾਤ ਡਿਫਰੈਂਟ ਸੀਗੇ। LMI ਦੇ ਵਿੱਚ ਜਿਹੜੇ ਵੀ ਬਦਲਾਅ ਆਏ ਸੀਗੇ ਉਹ 2015 ਦੇ ਵਿੱਚ ਆਏ ਸੀਗੇ। ਉਸ ਤੋਂ ਬਾਅਦ ਸਮਝ ਲਿਓ 5 ਸਾਲਾਂ ਤੱਕ ਕੋਈ ਚੇਂਜਸ ਨਹੀਂ ਆਏ ਸੀਗੇ LMI ਦੇ ਵਿੱਚ। LMI ਦੀ ਫੀਸ ਵੱਧ ਗਈ ਬਟ ਕੋਈ ਮੇਜਰ ਚੇਂਜਸ ਨਹੀਂ ਆਏ ਸੀਗੇ। ਬਟ ਪੈਂਡੇਮਿਕ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਫੇਸ ਕਰ ਰਹੀ ਸੀਗੀ ਜਿਹੜੇ ਇੰਪਲੋਇਰਸ ਨੇ ਕੈਨੇਡਾ ਦੇ ਵਿੱਚ, ਉਹ ਹੈਗਾ ਐਕਿਊਟ ਲੇਬਰ ਸ਼ਾਰਟੇਜ। ਓਕੇ, ਲੇਬਰ ਸ਼ਾਰਟੇਜ ਬਹੁਤ ਜ਼ਿਆਦਾ ਸੀਗੀ। ਅਗਰ ਤੁਸੀਂ ਇਨ ਜਨਰਲ ਵੇਖੋ ਤਾਂ ਤੁਹਾਨੂੰ ਹਰ ਥਾਂ ਤੇ ਵਿਖੂਗਾ ਜਾਂ ਵੀ ਆਰ ਹਾਇਰਿੰਗ, ਹੈਲਪ ਵਾਂਟਡ, ਕੋਈ ਵੀ ਸੈਕਟਰ ਹੋਵੇ। ਜੀ ਬਿਲਕੁਲ। ਸੋ ਗਵਰਨਮੈਂਟ ਕੋਲੇ ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ ਕਿ ਜਸਟ ਡੂ ਸਮਥਿੰਗ, ਮੇਕ ਇਟ ਈਜ਼ੀਅਰ, ਰਾਈਟ? ਸੋ ਉਹਨਾਂ ਨੇ ਕੀ ਕੀਤਾ ਕਿ ਜਦੋਂ ਪੈਂਡੇਮਿਕ ਸੀਗਾ ਹੀ ਉਹਨਾਂ ਨੇ LMI ਦੀ ਵੈਲਿਡਿਟੀ 6 ਮਹੀਨੇ ਤੋਂ ਵਧਾ ਕੇ 9 ਮਹੀਨੇ ਕਰਤੀ। ਓਕੇ, ਪਰ ਹੁਣ ਜਿਹੜੀ ਅਨਾਉਂਸਮੈਂਟ ਗਵਰਨਮੈਂਟ ਨੇ ਕੀਤੀ ਹੈਗੀ ਉਹਦਾ ਪਰਪਸ ਹੈਗਾ ਕਿ ਪੋਸਟ ਪੈਂਡੇਮਿਕ ਰਿਕਵਰੀ ਜਿਹੜਾ ਐਕਸ਼ਨ ਪਲਾਨ ਉਹਨਾਂ ਨੇ ਤਿਆਰ ਕੀਤਾ ਹੈਗਾ ਕਿ ਜਿੰਨੇ ਵੀ ਸੈਕਟਰਸ ਕ੍ਰਾਈਸਿਸ ਤੋਂ ਗੁਜ਼ਰ ਰਹੇ ਨੇ, ਕਿ ਵਰਕ ਫੋਰਸ ਕ੍ਰਾਈਸਿਸ ਹੈਗੀ, ਲੇਬਰਸ ਨਹੀਂ ਮਿਲ ਰਹੇ ਨੇ, ਤੇ ਉਸ ਪ੍ਰੋਬਲਮ ਨੂੰ ਕਿਵੇਂ ਐਡਰੈਸ ਕਰ ਸਕਦੇ ਨੇ ਜੀ technically speaking, ki how the government is going to help employers to address their labor force need. ਤੇ ਇਹਦੇ ਵਿੱਚ 5 ਕੀ ਚੇਂਜਸ ਆ ਰਹੀਆਂ ਹੈਗੀਆਂ ਜਿਹਦੇ ਵਿੱਚ ਜਿਹੜੇ 3 ਚੇਂਜਸ ਨੇ ਉਹ ਤਾਂ ਰਾਈਟ ਅਵੇ ਇੰਪਲੀਮੈਂਟ ਹੋ ਗਏ ਨੇ, 2 ਚੇਂਜਸ 30th of April ਨੂੰ ਇੰਪਲੀਮੈਂਟ ਹੋਣੇ ਹੈਗੇ। ਓਕੇ, so we will discuss one by one because those are 5 major changes, right? Exactly. Number 1 is cap exemption for seafood and fish processing industries. Okay. So ਜਿਹੜਾ seafood business ਹੈਗਾ ਜਾਂ ਕਿ fish processing business ਹੈਗਾ, this is a huge business, right? ਇੱਥੇ ਕੀ ਹੁੰਦਾ ਸੀਗਾ ਕਿ ਪਹਿਲਾਂ ਜਿਹੜੀ LMIs ਅਪਰੂਵ ਹੁੰਦੀਆਂ ਸੀਗੀਆਂ ਉਹਦੇ ਵਿੱਚ ਕੈਪ ਲੱਗੀ ਸੀਗੀ ਕਿ any employer can hire a certain number of workforce. ਬਟ ਡਿਮਾਂਡ ਐਂਡ ਸਪਲਾਈ ਦੀ ਹਮੇਸ਼ਾ ਪ੍ਰੋਬਲਮ ਰਹਿੰਦੀ ਸੀਗੀ। ਇੰਪਲੋਇਰਸ ਕਹਿੰਦੇ ਸੀਗੇ ਕਿ ਥੀਸ ਆਰ ਦ ਲੈਸ ਨੰਬਰਸ, ਵੀ ਨੀਡ ਮੋਰ ਪੀਪਲ, ਰਾਈਟ? ਤੇ ਗਵਰਨਮੈਂਟ ਨੇ ਕੀ ਕੀਤਾ ਹੈਗਾ ਕਿ ਉਹ ਜਿਹੜੀ ਕੈਪ ਸੀਗੀ ਉਹ ਖਤਮ ਕਰਤੀ ਹੈ। ਸੋ ਦਿਸ ਇਜ਼ ਦ ਪਰਮਾਨੈਂਟ ਸੋਲੂਸ਼ਨ, ਰਾਈਟ? ਕਿ ਜਿਹੜੇ ਸੀ ਫੂਡ ਬਿਜ਼ਨਸ ਕਰਦੇ ਨੇ, ਫਿਸ਼ ਬੇਸਡ ਬਿਜ਼ਨਸ ਹੈਗਾ, ਬੇਸਿਕਲੀ ਉਹ ਜੋ ਬਿਜ਼ਨਸ ਐਟਲਾਂਟਿਕ ਪ੍ਰੋਵਿੰਸਿਸ ਦੇ ਵਿੱਚ ਜ਼ਿਆਦਾ ਨੇ ਉੱਥੇ, ਤੇ ਉਹ ਬਿਜ਼ਨਸਿਸ 100% ਰਿਲਾਈ ਕਰਦੇ ਨੇ ਟੈਂਪਰੇਰੀ ਫਾਰਮ ਵਰਕਰ ਪ੍ਰੋਗਰਾਮ ਤੇ। ਅਗਰ ਗਵਰਨਮੈਂਟ ਆ ਪ੍ਰੋਗਰਾਮ ਬੰਦ ਕਰ ਦੇਵੇ ਜਾਂ ਹੋਰ ਔਖਾ ਕਰ ਦੇਵੇ, ਦੇ ਵਿਲ ਡਾਈ, ਦੇ ਵਿਲ ਨਾਟ ਬੀ ਏਬਲ ਟੂ ਰਨ ਦਿਸ ਬਿਜ਼ਨਸ। ਤੇ ਪਹਿਲਾਂ ਉਹਨਾਂ ਨੇ ਕੈਪ ਖਤਮ ਕਰਤੀ ਹੈ। ਓਕੇ, ਇੰਪਲੋਇਰਸ ਕੈਨ ਬ੍ਰਿੰਗ ਅਨਲਿਮਿਟਿਡ ਨੰਬਰ ਆਫ ਵਰਕ ਫੋਰਸ। ਨੰਬਰ 2, ਜਿਹੜਾ ਵਰਕ ਪਰਮਿਟ ਇਸ਼ੂ ਹੁੰਦਾ ਸੀਗਾ ਪਹਿਲਾਂ ਇਕੱਲੇ 6 ਮੰਥਸ ਲਈ ਇਸ਼ੂ ਹੁੰਦਾ ਸੀਗਾ, ਹੁਣ ਜਿਹੜਾ ਵਰਕ ਪਰਮਿਟ ਇਸ਼ੂ ਹੋਊਗਾ ਉਹ 9 ਮੰਥਸ ਲਈ ਇਸ਼ੂ ਹੋਊਗਾ। Okay. So which is a good thing. ਬਿਲਕੁਲ, ਹਾਂ, which is a good thing, right? ਹਾਂ, ਬਿਲਕੁਲ। ਸੈਕੰਡ ਜਿਹੜੀ ਚੇਂਜ ਹੈਗੀ ਆ ਉਹ ਹੈਗੀ ਆ ਵੈਲਿਡਿਟੀ ਆਫ LMI। ਸੋ ਕੋਵਿਡ ਤੋਂ ਪਹਿਲਾਂ LMI ਦੀ ਜਿਹੜੀ ਵੈਲਿਡਿਟੀ ਹੁੰਦੀ ਸੀਗੀ, ਵੈਲਿਡਿਟੀ ਮੀਨਸ ਕਿ ਸੇ ਫॉर ਐਗਜ਼ਾਮਪਲ ਕਿਸੇ EMPLOYER ਨੇ LMI ਅਪਰੂਵ ਕਰਾ ਲਈ ਤੇ ਉਹਦੀ ਵੈਲਿਡਿਟੀ ਹੁੰਦੀ ਸੀਗੀ, ਮਤਲਬ ਇੱਕ ਵਿੰਡੋ ਹੁੰਦੀ ਸੀਗੀ ਕਿ ਸੇ ਫॉर ਐਗਜ਼ਾਮਪਲ ਅਗਰ ਕਿਸੇ EMPLOYER ਨੇ ਅੱਜ LMI ਅਪਰੂਵ ਕਰਾ ਲਈ ਤੇ ਉਹਦੀ ਵੈਲਿਡਿਟੀ ਅਗਰ 6 ਮਹੀਨੇ ਦੀ ਹੈਗੀ ਤੇ ਉਹ EMPLOYER ਨੂੰ ਉਹ ਪੋਜੀਸ਼ਨ ਵਿਦਿਨ 6 ਮੰਥਸ ਫਿਲ ਕਰਨੀ ਪੈਣੀ ਹੈ। ਓਕੇ, ਅਗਰ ਉਹ 6 ਮੰਥਸ ਤੋਂ ਉੱਪਰ ਟਾਈਮ ਚਲਾ ਗਿਆ, ਉਹਨਾਂ ਨੇ ਵਰਕਰ ਹਾਇਰ ਨਹੀਂ ਕੀਤਾ, then that LMI will expire. Okay, that will have zero value. ਤੇ ਕੋਵਿਡ ਤੋਂ ਪਹਿਲਾਂ LMI ਦੀ ਵੈਲਿਡਿਟੀ 6 ਮੰਥਸ ਦੀ ਸੀਗੀ। During COVID, they extended for 9 months. Okay, and now the validity for LMI will be 1.5 years. Okay, so 1.5 ਸਾਲ ਦੀ, which is a huge time, right? ਬਿਲਕੁਲ, ਹਾਂ, because ਆ ਪ੍ਰੋਬਲਮ ਕਾਫੀ ਵੱਡੀ ਪ੍ਰੋਬਲਮ ਸੀ। ਬਿਲਕੁਲ, ਕਿਉਂਕਿ ਸਾਰੇ ਇਸ ਡਿਊਰੇਸ਼ਨ ਦੀ ਮੰਗ ਵੀ ਕਰ ਰਹੇ ਸੀ ਕਿ ਐਟਲੀਸਟ ਡਿਊਰੇਸ਼ਨ ਜਿਹੜੀ ਹੈ ਵਧਣੀ ਚਾਹੀਦੀ। ਸੋ ਕਿਤੇ ਨਾ ਕਿਤੇ ਇਹ ਸਵਾਲ ਤਾਂ ਮੈਨੂੰ ਲੱਗਦਾ ਮੇਰਾ ਖਤਮ ਹੀ ਹੋ ਗਿਆ ਵੀ ਇਹ ਬਦਲਾ ਚੰਗੇ ਨੇ ਯਾਨੀ ਪੋਜ਼ਿਟਿਵ ਨੇ ਜਾਂ ਨੈਗੇਟਿਵ। ਸੋ ਇਹ ਸਾਰੇ ਪੋਜ਼ਿਟਿਵ ਹੀ ਮੰਨੇ ਜਾ ਰਹੇ ਨੇ। Of course, these are positive. ਜੀ, yeah. And the third one change is duration of work permit. Duration of work permit ਪਹਿਲਾਂ 2 ਸਾਲ ਦਾ ਹੁੰਦਾ ਸੀਗਾ, ਸਾਲ ਦਾ ਹੁੰਦਾ ਸੀਗਾ। ਇਹਦੇ ਵਿੱਚ ਜਿਹੜਾ ਮੇਜਰ ਚੇਂਜ ਹੈਗਾ, ਜਿਹੜੀ ਹਾਈ ਵੇਜ ਪੋਜੀਸ਼ਨਸ ਹੁੰਦੀਆਂ ਸੀਗੀਆਂ LMI ਦੀ,
ਜਾਂ ਕਿ ਗਲੋਬਲ ਟੈਲੈਂਟ ਸਟਰੀਮ ਦੇ ਅੰਡਰ ਪਹਿਲਾਂ 2 ਸਾਲ ਲਈ ਵਰਕ ਪਰਮਿਟ ਇਸ਼ੂ ਕਰਦੀ ਸੀਗੀ IRCC, ਹੁਣ ਵਰਕ ਪਰਮਿਟ ਜਿਹੜਾ ਇਸ਼ੂ ਹੋਇਆ ਕਰਨਾ ਹੈਗਾ 3 ਸਾਲ ਦਾ, ਬਟ ਦਿਸ ਇਜ਼ ਆਪਸ਼ਨਲ। ਅਗਰ EMPLOYER ਕਹਿੰਦੇ ਨੇ ਕਿ ਨਹੀਂ ਮੈਨੂੰ 2 ਸਾਲ ਲਈ ਹੀ ਫੋਰਨ ਵਰਕਰ ਚਾਹੀਦੇ, then IRCC will issue only for 2 years, but they have an option. They can go for 3 years. I would say this is good for worker and employer. It's a win-win situation for both parties. Yeah. So fourth change ਜਿਹੜਾ ਹੈਗਾ ਜਿਹੜਾ ਆਉਣਾ ਹੈਗਾ 30th of April ਨੂੰ, ਉਹ ਕਾਫੀ ਇੰਪੋਰਟੈਂਟ ਚੇਂਜ ਹੈਗਾ ਜੀ। 5 key sectors ਨੇ, wood manufacturing, furniture manufacturing, hospitality, tourism and child care. ਇਹਦੇ ਵਿੱਚ ਪਹਿਲਾਂ ਗਵਰਨਮੈਂਟ ਨੇ ਕੈਪ ਲਾਈ ਹੋਈ ਸੀਗੀ। Okay. So that cap was restricting to the employers to hire number of workers. ਤੇ ਪਹਿਲਾਂ ਕੈਪ ਸੀਗੀ ਕਿ ਕੋਈ ਵੀ EMPLOYER ਨੇ, ਕੋਈ ਵੀ ਇੰਡਸਟਰੀ ਹੈਗੀ, ਉਹ 10% ਤੋਂ ਵੱਧ ਫੋਰਨ ਵਰਕਰਸ ਹਾਇਰ ਨਹੀਂ ਕਰ ਸਕਦੇ ਸੀਗੇ। Okay. 5 ਕੀ ਸੈਕਟਰਸ ਦੀ ਗੱਲ ਕਰ ਰਿਹਾ ਮੈਂ। ਹੁਣ 5 ਜਿਹੜੇ ਕੀ ਸੈਕਟਰਸ ਨੇ, EMPLOYERS 30% ਤੱਕ ਵਰਕਫੋਰਸ ਹਾਇਰ ਕਰ ਸਕਦੇ ਨੇ। Okay. Which is a very big thing, very big thing, right? And ਬਾਕੀ ਜਿਹੜੇ ਸੈਕਟਰਸ ਨੇ ਉਹ 20% ਕਰ ਸਕਦੇ ਨੇ। Okay. ਸੇ ਫॉर ਐਗਜ਼ਾਮਪਲ ਰਿਟੇਲ ਸੈਕਟਰ ਹੈਗਾ, ਰਿਟੇਲ ਦੇ ਵਿੱਚ ਪਹਿਲਾਂ 10% ਕਰ ਸਕਦੇ ਸੀਗੇ, ਹੁਣ 20% ਕਰ ਸਕਦੇ ਨੇ। Okay. Right? So which is a very good thing. This change will happen on 30th of April. The 5th change is, I would say, this is the brilliant one. ਜੀ। Changes ਤੋਂ ਪਹਿਲਾਂ ਮੈਂ ਇੱਕ ਜਨਰਲ ਗੱਲ ਕਰਨਾ ਚਾਹਾਂਗਾ। If we talk about ਕਿਹੜੇ ਸੈਕਟਰਸ ਨੇ ਜਿੱਥੇ acute shortage ਹੈਗੀ ਆ, ਬਿਲਕੁਲ, ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ acute shortage ਹੈਗੀ, right? ਅਗਰ ਆਪਾਂ ਫੂਡ ਇੰਡਸਟਰੀ ਦੀ ਗੱਲ ਕਰੀਏ ਤਾਂ ਫੂਡ ਇੰਡਸਟਰੀ ਦੇ ਵਿੱਚ ਜਿਹੜੀ ਲੋ ਵੇਜ ਪੋਜੀਸ਼ਨਸ ਹੁੰਦੀਆਂ ਨੇ, ਲਾਈਕ ਡਿਸ਼ ਵਾਸ਼ਰਸ, ਕਿਚਨ ਹੈਲਪਰਸ, ਉਹ ਇੱਥੇ ਵਾਕਈ ਨਹੀਂ ਮਿਲਦੇ ਕੈਨੇਡਾ ਦੇ ਵਿੱਚ। ਬਿਲਕੁਲ, ਰਾਈਟ ਜੀ। Literally speaking, there is really shortage. Exactly, ਨਹੀਂ ਇਹ ਕਾਮਿਆਂ ਦੀ ਲੋੜ ਪੈਂਦੀ ਰਹਿੰਦੀ ਹੈ ਇੱਥੇ, ਬਟ ਹੈ ਨਹੀਂ ਹੈ। ਨਹੀਂ, ਐਕੋਮੋਡੇਸ਼ਨ ਸੈਕਟਰ ਦੇ ਵਿੱਚ ਜਾਈਏ, ਹੋਟਲ ਇੰਡਸਟਰੀ ਦੀ ਗੱਲ ਕਰੀਏ, ਮੋਟੈਲ ਦੀ ਗੱਲ ਕਰੀਏ, ਉੱਥੇ ਜਿਹੜੇ ਹਾਊਸ ਕੀਪਿੰਗ ਦੇ ਵਿੱਚ ਕੰਮ ਕਰਦੇ ਨੇ, ਉੱਥੇ ਵਰਕਰਸ ਨਹੀਂ ਮਿਲਦੇ। ਉੱਥੇ ਪਹਿਲਾਂ ਕੀ ਸੀਗਾ, ਰਿਫਿਊਜ਼ਲ ਪ੍ਰੋਸੈਸ ਸੀਗੀ ਜੀ। ਫੂਡ ਐਂਡ ਐਕੋਮੋਡੇਸ਼ਨ ਸੈਕਟਰ ਦੇ ਵਿੱਚ ਜਿੱਥੇ ਅਨਇੰਪਲੋਇਮੈਂਟ ਰੇਟ 6% ਜਾਂ ਵੱਧ ਸੀਗਾ, ਉੱਥੇ ਗਵਰਨਮੈਂਟ ਕਹਿੰਦੀ ਸੀਗੀ if you apply for LMIA for these sectors, the LMI will be automatically refused. ਬਿਲਕੁਲ, refusal ਹਾਂ, ਮਤਲਬ ਤੁਸੀਂ there is no option। ਇਸ ਲਈ ਇਹਨਾਂ ਸੈਕਟਰਾਂ ਦੇ ਵਿੱਚ ਕੋਈ ਅਪਲਾਈ ਕਰਦਾ ਵੀ ਨਹੀਂ ਸੀ, ਸਭ ਨੂੰ ਰਿਫਿਊਜ਼ਲ ਦਾ ਪਤਾ ਸੀ। ਰਾਈਟ, ਹਾਂ। Just take one example. If you go to any fast food business, any food business, like food counter attendants, ਉੱਥੇ really shortage ਸੀਗੀ ਬੰਦਿਆਂ ਦੀ, ਪਰ ਉਹ ਹਾਇਰ ਨਹੀਂ ਕਰ ਸਕਦੇ ਸੀ। Right? But now the good thing is they have ended this thing. Okay. Now employers from these sectors may apply for LMIA. Okay. ਤੇ ਹੁਣ ਕੀ ਹੋਣਾ ਹੈਗਾ ਕਿ now employers will have an option to apply for LMIA, which is a very good thing। ਆ ਸਭ ਤੋਂ ਵੱਡੀ ਚੀਜ਼ ਹੋਈ ਹੈਗੀ ਜਿਹੜੀ 2015 ਤੋਂ ਬੰਦ ਸੀਗੀ। 2015 ਤੋਂ ਬਾਅਦ ਕੋਈ ਵੀ EMPLOYER, ਕਿਉਂਕਿ the calculation was so typical, ਉਹਨਾਂ ਨੇ ਕੰਡੀਸ਼ਨਸ ਰੱਖੀਆਂ ਸੀਗੀਆਂ, but honestly speaking ਇੰਨੀ ਟਫ ਕੰਡੀਸ਼ਨ ਸੀਗੀ ਕਿ ਜਿਹੜੇ EMPLOYERS ਵੀ ਅਪਲਾਈ ਕਰਦੇ ਸੀਗੇ, 99% for application got refused. But now those sectors may apply for LMIA. So which is a good thing, yeah. Okay. It's going to happen from 30th of April. So ਯਾਨੀ ਕਿ 30th April ਤੋਂ ਕਹਿ ਸਕਦੇ ਹਾਂ ਵੀ ਸਾਰੇ ਹੀ ਜਿਹੜੇ ਲੋਕ LMIA ਦਾ ਇੰਤਜ਼ਾਰ ਕਰ ਰਹੇ ਆ, ਉਹਦੇ ਚੇਂਜਸ ਨੂੰ ਲੈ ਕੇ ਡਰ ਰਹੇ ਸੀਗੇ, ਉਹ ਡਰਨ ਨਾ, ਕਿਉਂਕਿ ਉਹ ਚੇਂਜਸ ਨੇ, ਉਹ ਬਦਲਾਅ ਨੇ ਜਿਹੜੇ ਕਿ ਸਾਰਿਆਂ ਵਾਸਤੇ ਕਿਫਾਇਤੀ ਹੋਣਗੇ ਔਰ ਬਹੁਤ ਹੀ ਫਾਇਦੇਮੰਦ ਔਰ ਵਧੀਆ ਹੋਣਗੇ। ਸੋ ਇਹ ਚੰਗੀ ਅਨਾਉਂਸਮੈਂਟ ਕਹਿ ਸਕਦੇ ਹਾਂ ਕਿ 30th April ਨੂੰ ਜਿਹੜੀ ਹੈ ਉਹ ਹੋਣ ਵਾਲੀ ਹੈ। ਅਨੁਜ, ਇੱਕ ਚੀਜ਼ ਹੋ ਰਹੀ ਹੈ ਕਿ ਹੁਣ LMIA ਇੰਨਾ ਇਸ ਟਾਈਮ ਦੇ ਵਿੱਚ ਲੈਣਾ, ਜਿਹੜੇ ਲੋਕ ਸੋਚ ਰਹੇ ਨੇ ਕੀ ਉਹ ਇਸ ਸੰਬੰਧੀ ਜਾਣਕਾਰੀ ਹਾਸਲ ਕਰ ਸਕਦੇ ਨੇ ਕਿ LMIA ਲੈਣਾ ਸੌਖਾ ਹੈ ਜਾਂ ਫਿਰ ਔਖਾ ਹੈ ਕਾਫੀ? ਓਕੇ, ਅਗੇਨ LMIA ਲੈਣੀ ਔਖਾ ਸੀਗਾ ਸੌਖਾ ਸੀਗਾ, ਇਟ ਡਿਪੈਂਡਸ ਔਨ ਦ ਬਿਜ਼ਨਸ ਨੀਡ। ਓਕੇ, ਰਾਈਟ। ਅਗਰ ਇੱਕ ਲੈਜਿਟਿਮੇਟ ਬਿਜ਼ਨਸ ਹੈਗਾ, ਰੀਅਲੀ ਲੇਬਰ ਸ਼ਾਰਟੇਜ ਹੈਗੀ, ਡਾਕੂਮੈਂਟ ਸਹੀ ਨੇ, ਤੇ ਉਹਨਾਂ ਦੇ ਲਈ LMIA ਲੈਣੀ ਕਦੀ ਵੀ ਔਖੀ ਨਹੀਂ ਸੀਗੀ। ਓਕੇ, ਕਦੀ ਵੀ ਨਹੀਂ ਔਖੀ ਸੀ। ਜੀ ਜੀ ਜੀ, ਰਾਈਟ।
if we talk about how many LMI applications we did during pandemic, we did larger number of applications than pre-COVID, and we are doing larger number of applications right now. It reflects that there is a really shortage of people, and employers want people to hire from overseas, right? But if we talk whether it's going to be easy or tough, then yeah, it's going to be easy. Okay, so easy. Much easier, much easier. ਮਾਰਕੀਟਿੰਗ ਹਾਊਸਿੰਗ ਮਾਰਕੀਟਿੰਗ ਜਾਂ ਕਿਸੇ ਵੀ ਜਗ੍ਹਾ ਤੇ ਅਸੀਂ ਦੇਖ ਲਿਆ ਇਸ ਵੇਲੇ ਬਹੁਤ ਜ਼ਿਆਦਾ ਕਾਮਿਆਂ ਦੀ ਲੋੜ ਹੈ, ਕੰਸਟਰਕਸ਼ਨਸ ਦੇ ਲਈ ਵੀ ਬਹੁਤ ਜ਼ਿਆਦਾ ਕਾਮਿਆਂ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ। ਪਰ ਇੱਕ ਪਾਸੇ ਜਦੋਂ ਮਹਿੰਗਾਈ ਨੂੰ ਦੇਖਿਆ ਜਾਏ ਅਨੁਜ, ਇਹਨਾਂ ਦਿਨਾਂ ਦੇ ਵਿੱਚ ਜੋ ਅਸੀਂ ਇਨਫਲੇਸ਼ਨਸ ਨੂੰ ਦੇਖਦੇ ਹਾਂ ਔਰ ਕਿਸ ਤਰੀਕੇ ਨਾਲ ਮਹਿੰਗਾਈ ਵਧ ਰਹੀ, ਕੀ ਉਹ ਇਹਨਾਂ ਚੀਜ਼ਾਂ ਦੇ ਉੱਤੇ ਅਸਰ ਪਾਏਗੀ? This is a big question, right? So think in another way, it's about demand and supply. Government ਨੂੰ ਵੀ ਪਤਾ ਹੈਗਾ ਕਿ ਇਸ ਵੇਲੇ ਕੈਨੇਡਾ ਦੇ ਵਿੱਚ workers ਦੀ critical shortage ਹੈਗੀ ਆ, acute shortage ਹੈਗੀ ਜੀ। ਤੇ ਜਦੋਂ ਗਵਰਨਮੈਂਟ ਨੂੰ ਪਤਾ ਹੀ ਹੈਗਾ ਤੇ ਉਹਨਾਂ ਨੇ ਉਸ ਸਿਸਟਮ ਨੂੰ ਈਜ਼ੀ ਕਰਨਾ ਹੈਗਾ ਜਿਹਦੇ ਥਰੂ ਆ ਜਿਹੜੀ ਕ੍ਰਾਈਸਿਸ ਹੈਗੀ ਉਹ ਸਿੰਪਲੀਫਾਈ ਕੀਤੀ ਜਾ ਸਕਦੀ ਹੈਗੀ ਜੀ। ਸੋ ਸਿੰਪਲ, ਇਟਸ LMI ਜੀ। ਅਨੁਜ, ਆਪਾਂ ਕਾਲਰ ਦੀ ਕਾਲ ਵੀ ਨਾਲ ਪਿਕ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਕਾਲ ਦੁਬਾਰਾ ਕਰ ਸਕਦੇ ਹੋ, ਆਈ ਥਿੰਕ ਮੇਰੀ ਆਵਾਜ਼ ਤੁਹਾਨੂੰ ਰਿਪੀਟ ਆ ਰਹੀ ਹੈ, ਦੁਬਾਰਾ ਕਾਲ ਕਰ ਸਕਦੇ ਹੋ। ਸੋ ਜਿਹੜੇ ਕਾਲਰ ਪਲੀਜ਼ ਕਾਲ ਕਰ ਰਹੇ ਸੀ ਉਹ ਦੁਬਾਰਾ ਕਾਲ ਕਰ ਸਕਦੇ ਨੇ ਜੀ। ਅਨੁਜ ਪਲੀਜ਼ ਕੰਟੀਨਿਊ ਕਰੋ। ਸੋ ਬੇਸਿਕਲੀ ਲੇਬਰ ਸ਼ਾਰਟੇਜ ਨੂੰ ਐਡਰੈਸ ਕਰਨ ਲਈ ਗਵਰਨਮੈਂਟ ਨੇ ਪ੍ਰੋਗਰਾਮ ਸੌਖਾ ਹੀ ਕੀਤਾ ਹੈਗਾ, ਰਾਈਟ। ਬਾਕੀ ਜਿਹੜਾ ਦੂਜਾ ਕੁਐਸਚਨ ਸੀਗਾ ਕਿ ਜਿਹੜੀ ਇਨਫਲੇਸ਼ਨ ਇੰਨੀ ਜ਼ਿਆਦਾ ਹੈਗੀ, ਘਰਾਂ ਦੀ ਪ੍ਰਾਈਸਿਸ ਦੋਜ਼ ਆਰ ਸਕਾਈ ਰੌਕਟਿੰਗ, ਸੋ ਫੈਡਰਲ ਗਵਰਨਮੈਂਟ ਇਜ਼ ਵਰਕਿੰਗ ਔਨ ਇਟ ਨਾਓ, ਦ ਪ੍ਰਾਈਸਿਸ ਆਰ ਗੋਇੰਗ ਡਾਊਨ, ਰਾਈਟ। ਬਟ if we talk about just the construction sector, the construction sector ਦੇ ਵਿੱਚ ਵੀ workers ਦੀ ਬਹੁਤ ਲੋੜ ਸੀਗੀ ਜੀ। yeah, you can take call। ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸੁਜੀਤ ਢਿੱਲੋਂ ਬੋਲਦੀ। ਹਾਂਜੀ ਢਿੱਲੋਂ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਉਹਨੂੰ ਆਨੰਦ ਜੀ ਬੈਠੇ ਨੇ, ਉਹਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਮੈਮ। ਮੈਂ ਸੁਣ ਰਹੀ ਸੀਗੀ ਕਿ LMI ਬਾਰੇ ਦੱਸ ਰਹੇ ਕੁਝ ਨਾ, ਜੋ ਵੀ ਹੈਗਾ ਕੋਈ ਨਵਾਂ ਰੂਲ ਆਇਆ। ਪਰ ਮੇਰਾ ਕੁਐਸਚਨ ਇਹ ਹੈਗਾ ਕਿ ਮੈਂ ਇੱਥੇ ਸੁਣਿਆ ਵੀ LMI ਲੈਣ ਵਾਸਤੇ ਬਹੁਤ ਜ਼ਿਆਦਾ ਪੈਸੇ ਦੇਣੇ ਪੈਂਦੇ ਆ, ਹਨਾ, $25,000 ਵੀ ਲੈਂਦੇ ਆ ਜੀ। ਕੀ ਇਹ ਸਹੀ ਹੈਗਾ? ਤੇ ਬਾਕੀ ਇਹਦੇ ਵਾਸਤੇ ਕੀ ਲਾਅ, ਮਤਲਬ ਕਿ ਲੋਕਾਂ ਨੂੰ ਫਿਰ ਪੈਸੇ ਘੱਟ ਦੇਣੇ ਪੈਣਗੇ ਜਾਂ ਕਿਵੇਂ, ਹਨਾ? ਤੇ ਦੂਜਾ ਕੁਐਸਚਨ ਮੇਰਾ ਇਹ ਹੈਗਾ ਕਿ ਬਿਨਾਂ ਆਈਲੈਟਸ ਤੋਂ ਨਹੀਂ ਕੋਈ ਹੈਗਾ ਵੀ ਜਿੱਦਾਂ ਵਰਕ ਪਰਮਿਟ ਤੇ ਆ ਸਕਦੇ ਆ ਬੰਦੇ ਜੀ? ਕੁਛ ਹੈਗਾ? ਬਿਲਕੁਲ, ਢਿੱਲੋਂ ਜੀ, ਥੈਂਕ ਯੂ ਜੀ। ਅਸੀਂ ਤੁਹਾਡੇ ਸਵਾਲ ਦੇ ਉੱਤੇ ਗੱਲ ਕਰਦੇ ਹਾਂ ਅਨੁਜ ਨਾਲ। ਜਿਹੜੇ ਕਾਲਰ ਪਲੀਜ਼ ਹੁਣੇ ਵਿੱਚ ਕਾਲ ਕਰ ਰਹੇ ਸੀ ਉਹ ਦੁਬਾਰਾ ਕਾਲ ਕਰ ਸਕਦੇ ਨੇ। ਨਾਲ ਦੀ ਨਾਲ ਅਸੀਂ ਕਾਲ ਅਨੁਜ, ਆਪਾਂ ਹੁਣ ਕਾਲਸ ਵੀ ਨਾਲ ਦੀ ਨਾਲ ਜ਼ਰੂਰ ਅਟੈਂਡ ਕਰਾਂਗੇ ਜਿਹੜੇ ਕਰ ਰਹੇ ਨੇ। ਢਿੱਲੋਂ ਜੀ ਦੇ ਦੋ ਸਵਾਲ ਨੇ, ਯੈਸ, ਦੋਨੋਂ ਸਵਾਲਾਂ ਦੇ ਅਨੁਜ ਪਹਿਲਾਂ ਜਵਾਬ ਦਿਓ। ਓਕੇ, ਫਰਸਟ ਥਿੰਗ, ਐਥੀਕਲੀ ਕਿਹੜੀ ਚੀਜ਼ ਸਹੀ ਹੈਗੀ ਹੈ? ਅਗਰ ਕੋਈ ਵੀ EMPLOYER ਕਹਿੰਦਾ ਕਿ ਮੈਨੂੰ ਪੈਸੇ ਚਾਹੀਦੇ, ਫਿਰ ਮੈਂ ਤੁਹਾਨੂੰ LMI ਦੇਣੀ ਹੈਗੀ, ਰਾਈਟ? ਸੋ ਐਥੀਕਲੀ ਦਿਸ ਇਜ਼ ਰੋਂਗ, ਰਾਈਟ? ਸੋ ਬੈਟਰ ਇਜ਼ ਟੂ ਫਾਈਂਡ ਯੂਰ ਓਨ EMPLOYER। ਇਸ ਵੇਲੇ ਕੈਨੇਡਾ ਦੇ ਵਿੱਚ ਵਾਕਈ EMPLOYERS ਨੂੰ ਵਰਕਰਸ ਦੀ ਐਕਿਊਟ ਸ਼ਾਰਟੇਜ ਹੈਗੀ, ਰਾਈਟ? ਸੋ ਉਹਨਾਂ ਨੂੰ ਜੈਨੂਇਨ ਵਰਕਰਸ ਚਾਹੀਦੇ, ਉਹਨਾਂ ਨੂੰ ਪੈਸੇ ਨਹੀਂ ਚਾਹੀਦੇ, ਰਾਈਟ? ਤੇ ਉਹਨਾਂ ਨੂੰ ਇੱਕ ਕਮਿਟਮੈਂਟ ਕਰਨੀ ਪੈਂਦੀ ਹੈ ਕਿ ਠੀਕ ਹੈ, ਆਈ ਵਿਲ ਸਟੇ ਵਿਦ ਯੂ ਫॉर 2 years 3 years। ਸੋ ਅਗਰ ਜਿਹੜਾ ਵਰਕਰ ਹੈਗਾ, ਜਿਹੜੇ ਇੱਥੇ ਕੰਮ ਕਰਨਾ ਚਾਹੁੰਦੇ ਨੇ, ਦੇ ਕੁਆਲੀਫਾਈ ਫॉर द ਜੌਬ, ਦੇ ਮੇ ਬੀ ਦ ਗੁੱਡ ਵਰਕਰ, ਦੇ ਮੇਕ ਅ ਡੀਲ ਵਿਦ ਦ EMPLOYER ਕਿ ਆਈ ਪਰਸਨਲੀ ਕਮਿਟ ਯੂ that I will work for you for 2 years 3 years, then I don't think there should be any problem, and we do the business in the same way। whenever ਸਾਡੇ ਕੋਲ ਵੀ ਕੋਈ client ਆਉਂਦੇ ਨੇ, ਕਹਿੰਦੇ ਨੇ ਤੁਸੀਂ ਤੁਹਾਡੇ ਕੋਲ LMI ਹੈਗੀ ਆ, in very simple thing, right? we say we don't do this, right? if you have your own employer, just talk to the employer, make a deal with them, okay, I am giving a kind of personal guarantee that ਜਿਹੜੇ ਮੇਰੇ ਰਿਸ਼ਤੇਦਾਰ ਨੇ ਜਾਂ ਜਿਹੜੇ ਵਰਕਰ ਨੇ, they will work for you। ਕਿਉਂਕਿ employer ਨੂੰ ਕੀ ਚਾਹੀਦਾ ਕਿ ਅਗਰ ਉਹ ਕਿਸੇ ਦੀ ਮਦਦ ਕਰ ਰਹੇ ਨੇ, ਹੈਲਪ ਕਰ ਰਹੇ ਨੇ, ਤੇ ਐਟਲੀਸਟ 2 ਤੋਂ 3 ਸਾਲ ਤੱਕ ਉਹਨਾਂ ਦੇ ਨਾਲ ਕੰਮ ਕੀਤਾ ਜਾਵੇ। otherwise it doesn't make any sense, right? employer is paying for LMIA to the consultancy, to the lawyer, to the government as well, so it doesn't make any sense। so they want commitment, and ਖਾਸ ਕਰ ਜਿਹੜੀ ਪੈਸੇ ਦੀ ਗੱਲ ਕਰ ਰਹੇ ਹੋ, it's your choice। ਦੇਖੋ, right? ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਹੈਗੀ, ਅਵੇਲੇਬਲ ਹੈ, right? if you are very desperate, really you wanted to come to Canada, you don't have employer, you don't have connections, so there are people who will misuse you, right? ਉਹ ਕੋਈ law ਨਹੀਂ ਹੈਗਾ ਕਿ ਤੁਸੀਂ ਇੰਨੇ ਪੈਸੇ ਲੈ ਸਕਦੇ ਹੋ। by law you cannot take any money ਜੀ। ਅਨੁਜ, ਮੈਨੂੰ ਲੱਗਦਾ ਆਪਾਂ ਹੋਰ ਲੋਕਾਂ ਦੇ ਸਵਾਲ ਵੀ ਨਾਲ ਲੈਣੇ ਆ ਜੀ। ਸਤਿ ਸ਼੍ਰੀ ਅਕਾਲ ਜੀ।
Sat Shri Akal. ਹਾਂਜੀ Hi, my name is Rahul. Unfortunately, I joined the show very late. ਜੀ ਜੀ Hello, sir. I'm Hi, just Rahul. listening to Morning. you like from 10 to 15 minutes. I have a quick question. मेरा एक small business है. I have a very small business, and I just heard that the LMI has been increased from 2 years to 3 years. I just want to know इसका requirements भी like change हुए, like there will be more requirements for it. Okay, so Rahul, to be very honest, requirements will be quite easier and getting LMI will be easier. As I said before, that government wants to just solve this labor crisis, and in order to solve that labor crisis, they need to make this process, LMI process, simple. So this is a good time. The most important thing is, if you have a business, whether it's small, medium or large, you should be able to demonstrate that you need worker. So if you can do that, then I don't think it should be any problem in getting a positive LMIA. ਜੀ ਸੋ ਅਨੁਜ ਇੱਕ ਢਿੱਲੋਂ ਜੀ ਦਾ ਜਿਹੜਾ ਸੈਕੰਡ ਸਵਾਲ ਸੀਗਾ ਕਿ Without IELTS. exactly. Okay, so basically ਅਗਰ ਆਪਾਂ ਗੱਲ ਕਰੀਏ ਕਿ work permit ਦੀ application ਲਾਉਣ ਲਈ from overseas, IELTS ਦੀ requirement ਹੈਗੀ ਕਿ ਨਹੀਂ ਹੈਗੀ? So it's both. ਹੈਗੀ ਵੀ ਤੇ ਨਹੀਂ ਵੀ ਹੈਗੀ ਆ ਅਗਰ ਆਪਾਂ ਗੱਲ ਕਰਦੇ ਹਾਂ ਕਿੱਥੇ ਨਹੀਂ ਹੈਗੀ ਬਿਕਾਜ਼ there are many workers in overseas ਉਹ ਇੱਥੇ ਆਉਣਾ ਚਾਹੁੰਦੇ ਨੇ ਅਨਫੋਰਚੂਨੇਟਲੀ ਉਹਨਾਂ ਦੀ ਇੰਗਲਿਸ਼ ਨਹੀਂ ਹੈਗੀ ਜਾਂ ਨਹੀਂ ਕਰ ਸਕਦੇ they may apply for agricultural stream like ਕੋਈ ਵੀ ਨਰਸਰੀ ਹੈਗੀ ਆ ਕੋਈ ਵੀ ਗ੍ਰੀਨ ਹਾਊਸ ਹੈਗਾ ਕੋਈ ਵੀ ਐਗਰੀਕਲਚਰ ਸੈਕਟਰ ਹੈਗਾ ਮਸ਼ਰੂਮ ਹੈਗਾ ਉੱਥੇ ਪੋਜੀਸ਼ਨਸ ਹੁੰਦੀਆਂ ਹੈਗੀਆਂ ਉੱਥੇ ਇੰਗਲਿਸ਼ ਦੀ ਰਿਕੁਆਇਰਮੈਂਟ ਨਹੀਂ ਹੈਗੀ so they may apply for work permit in those categories ਜੀ ਸਤਿ ਸ਼੍ਰੀ ਅਕਾਲ ਜੀ ਸਰ ਟੀਵੀ ਦੀ ਆਵਾਜ਼ ਪਲੀਜ਼ ਘਟਾ ਦਿਓ ਜੀ ਟੀਵੀ ਦੀ ਵੋਲਿਊਮ ਬਿਲਕੁਲ ਘਟਾ ਦਿਓ ਜੀ ਫੋਨ ਤੇ ਓਕੇ ਸੋ ਜਿਹੜੇ ਕਾਲਰ ਪਲੀਜ਼ ਕਾਲ ਕਰ ਰਹੇ ਸੀ ਉਹ ਟੀਵੀ ਦੀ ਵੋਲਿਊਮ ਘਟਾ ਕੇ ਕਾਲ ਕਰਿਆ ਕਰੋ ਕਿਉਂਕਿ ਜੋ ਟੀਵੀ ਤੇ ਸੁਣੋਗੇ ਤੇ ਇੱਥੋਂ ਡਿਲੇ ਆਵਾਜ਼ ਤੁਹਾਨੂੰ ਜਾਏਗੀ ਜੀ ਅਨੁਜ ਸੋ ਯਾਨੀ ਕਿ ਕੈਟਾਗਰੀਜ਼ ਹੈਗੀਆਂ ਨੇ ਜਿੱਥੇ ਬਿਨਾ IELTS ਦੀ ਰਿਕੁਆਇਰਮੈਂਟ ਨਹੀਂ ਇੰਗਲਿਸ਼ ਦੀ ਰਿਕੁਆਇਰਮੈਂਟ ਨਹੀਂ ਹੈਗੀ ਇਨ ਵੈਰੀ ਸਿੰਪਲ ਥਿੰਗਸ ਰਾਈਟ ਓਕੇ ਜੀ ਸੋ ਇੱਕ ਹੈ ਕਿ ਪੋਜ਼ਿਟਿਵ LMIA ਗਾਰੰਟੀ ਫੋਰਨ ਵਰਕਰ ਨੂੰ ਵਰਕ ਵੀਜ਼ਾ ਦੀ ਜਿਹੜੀ ਹੈ ਉਹ ਗਾਰੰਟੀ ਦਿੰਦਾ ਹੈ ਆਨਸਰ ਇਜ਼ ਨੋ ਕਿਦਾਂ ਆਨਸਰ ਇਜ਼ ਨੋ ਬਿਕਾਜ਼ LMIA ਇਜ਼ ਵਨ ਥਿੰਗ and work visa is a different thing LMIA ਇੱਕ ਤਰ੍ਹਾਂ ਦੀ ਜੌਬ ਆਫਰ ਹੈਗੀ ਉਹਦੇ ਵਿੱਚ ਕੰਡੀਸ਼ਨ ਸੈੱਟ ਕੀਤੀਆਂ ਹੋਈਆਂ ਹੈਗੀਆਂ ਸੇ ਫॉर ਐਗਜ਼ਾਮਪਲ ਅਗਰ ਇੱਕ LMIA ਕਿਸੇ ਨੇ ਅਪਰੂਵ ਕਰਾਈ ਹੈਗੀ ਆ ਸੇ ਫॉर ਐਗਜ਼ਾਮਪਲ ਕਾਰਪੈਂਟਰ ਦੀ I'm giving you one example तो कारपेंटर ਦਾ ਵਰਕ ਪਰਮਿਟ ਲੈਣ ਲਈ ਜਾਂ ਵਰਕ ਵੀਜ਼ੇ ਦੀ ਐਪਲੀਕੇਸ਼ਨ ਫਾਈਲ ਕਰਨ ਲਈ ਫੋਰਨ ਵਰਕਰ ਨੂੰ ਉਹ ਰਿਕੁਆਇਰਮੈਂਟਸ ਮੀਟ ਕਰਨੀਆਂ ਪੈਣੀਆਂ ਅਗਰ LMI ਦੀ ਰਿਕੁਆਇਰਮੈਂਟ ਹੈਗੀ ਕਿ ਫੋਰਨ ਵਰਕਰ ਕੋਲੇ 3 to 4 years ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕੋਈ ਟ੍ਰੇਡ ਸਰਟੀਫਿਕੇਸ਼ਨ ਹੋਣੀ ਚਾਹੀਦੀ ਐਜੂਕੇਸ਼ਨ ਹੋਣੀ ਚਾਹੀਦੀ ਇੰਗਲਿਸ਼ ਆਉਣੀ ਚਾਹੀਦੀ ਤੇ ਅਗਰ ਉਹ ਸਾਰੀ ਰਿਕੁਆਇਰਮੈਂਟਸ ਫੋਰਨ ਵਰਕਰ ਮੀਟ ਕਰਦਾ ਹੈਗਾ ਦੈਨ ਇਨੀਸ਼ੀਅਲੀ ਦੇ ਕੁਆਲੀਫਾਈ ਦ ਸੈਕੰਡ ਸਟੈਪ ਕਮਸ ਟੂ ਡਾਕੂਮੈਂਟੇਸ਼ਨ ਕਿਉਂਕਿ LMI ਸਰਵਿਸ ਕੈਨੇਡਾ ਨੇ ਪ੍ਰੋਸੈਸ ਕਰਨੀ ਆ ਤੇ ਵਰਕ ਵੀਜ਼ੇ ਦੀ ਐਪਲੀਕੇਸ਼ਨ IRCC ਨੇ ਪ੍ਰੋਸੈਸ ਕਰਨੀ ਹੈਗੀ IRCC is a different department and there is a different officer who are going to process it LMI is easier as compared to work permit, work visa. Especially if you talk about work permit applications from India, it's very tough. It's very tough. Success rate is very less. ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈਗੀ ਉਹ ਡਾਕੂਮੈਂਟੇਸ਼ਨ ਦੀ ਪ੍ਰੋਬਲਮ ਆਉਂਦੀ ਹੈਗੀ ਵੀਜ਼ਾ ਆਫਿਸਰ ਨੇ ਵੇਖਣਾ ਹੈਗਾ ਕਿ ਡਾਕੂਮੈਂਟਸ ਹੈਗੇ ਕਿ ਨਹੀਂ ਹੈਗੇ ਰਾਈਟ ਅਗਰ ਆਪਾਂ ਵਰਕ ਐਕਸਪੀਰੀਅੰਸ ਨੂੰ ਪ੍ਰੂਵ ਕਰਨਾ ਹੋਵੇ ਕੈਨੇਡਾ ਦੇ ਵਿੱਚ ਵਰਕ ਐਕਸਪੀਰੀਅੰਸ ਨੂੰ ਪ੍ਰੂਵ ਕਰਨਾ ਇੰਨਾ ਔਖਾ ਨਹੀਂ ਹੈਗਾ ਵੀ ਹੈਵ ਪੇ ਸਟੈਪਸ ਵੀ ਹੈਵ ਬੈਂਕ ਸਟੇਟਮੈਂਟ ਵੀ ਹੈਵ ਟਨਸ ਆਫ ਥਿੰਗਸ ਰਾਈਟ ਅਗਰ ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਜਿਹੜੇ ਕੰਸਟਰਕਸ਼ਨ ਸੈਕਟਰ ਦੇ ਵਿੱਚ ਕੰਮ ਕਰਦੇ ਨੇ ਜਾਂ ਜਿਹੜੇ ਅਨਆਰਗੇਨਾਈਜ਼ਡ ਸੈਕਟਰਸ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਕੈਸ਼ ਤਨਖਾਹ ਮਿਲਦੀ ਹੈਗੀ ਹਾਊ ਦੇ ਆਰ ਗੋਇੰਗ ਟੂ ਪ੍ਰੂਵ ਇਟ ਰਾਈਟ ਉਸ ਤੋਂ ਇਲਾਵਾ ਬੈਂਕ ਸਟੇਟਮੈਂਟ ਨਹੀਂ ਲਾ ਸਕਦੇ ਪੇ ਸਲਿੱਪਾਂ ਦੀ ਪ੍ਰੋਬਲਮ ਹੁੰਦੀ ਹੈਗੀ ਇਨਕਮ ਟੈਕਸ ਰਿਟਰਨਸ ਦੀ ਪ੍ਰੋਬਲਮ ਹੁੰਦੀ ਹੈਗੀ ਆ ਸੋ ਇਸ਼ੂਜ਼ ਕਾਫੀ ਨੇ ਚੈਲੰਜਸ ਬਹੁਤ ਨੇ ਬਟ ਵਰਕ ਵੀਜ਼ਾ ਦੀ ਗਾਰੰਟੀ ਕੋਈ ਨਹੀਂ ਦੇ ਸਕਦਾ ਹੈਗਾ ਵੀ ਹੈਵ ਟੂ ਮੇਕ ਸ਼ੋਰ ਕਿ ਡਾਕੂਮੈਂਟੇਸ਼ਨ ਆਪਾਂ ਸਹੀ ਲਾ ਰਹੇ ਨੇ ਇਫ ਡਾਕੂਮੈਂਟ ਇਜ਼ ਰਾਈਟ ਦੈਨ ਚਾਂਸਸ ਗੋਜ਼ ਅਪ ਜੀ ਸੋ ਫੋਰਨ ਵਰਕਰਸ ਨੂੰ ਇਹਨਾਂ ਜਿਹੜੀ ਚੇਂਜਸ ਆ ਰਹੇ ਇਹਨਾਂ ਦਾ ਕਾਫੀ ਲਾਭ ਹੋ ਸਕਦਾ ਹੈ ਓਕੇ ਇੱਕ ਕਹਾਵਤ ਹੈਗੀ ਸਟ੍ਰਾਈਕ ਦ ਆਇਰਨ ਵੈਨ ਇਟ ਇਜ਼ ਹੌਟ ਤੁਸੀਂ ਸੁਣੀ ਹੋਣੀ ਰਾਈਟ ਜੀ
ਸੋ ਇਸ ਵੇਲੇ ਕੈਨੇਡਾ ਨੂੰ ਲੋੜ ਹੈਗੀ ਆ। ਹਾਂ ਸੋ try to understand, right? ਬਿਲਕੁਲ। ਇਸ ਵੇਲੇ ਕੈਨੇਡਾ ਨੂੰ ਵਰਕਰਸ ਦੀ ਲੋੜ ਹੈਗੀ ਆ। that's why they are making things simple, easier. ਸੋ ਇਸ ਵੇਲੇ ਜਿਨ੍ਹਾਂ ਨੇ LMI ਅਪਲਾਈ ਕਰਨੀ ਹੈਗੀ, it will be easier. ਇਸ ਵੇਲੇ ਜਿਨ੍ਹਾਂ ਨੇ ਵਰਕ ਪਰਮਿਟ ਦੀ ਫਾਈਲਾਂ ਲਾਉਣੀਆਂ ਹੈਗੀਆਂ, that will be easier. ਜੀ But whenever the time goes up, right? ਜਦੋਂ ਜ਼ਿਆਦਾ ਇੱਥੇ ਵਰਕਰਸ ਆ ਗਏ, ਵੱਧ ਨੰਬਰ ਆਫ ਯੂਕਰੇਨੀਅਨਸ ਆ ਗਏ ਇੱਥੇ, ਅਫਗਾਨਿਸ ਆ ਗਏ ਇੱਥੇ, ਰੈਫਿਊਜੀਜ਼ ਆ ਗਏ, whenever there is a pool of candidates, right? ਉਹਨਾਂ ਨੇ approval rate ਜਿਹੜਾ ਹੈਗਾ ਘਟਾ ਦੇਣਾ ਹੈਗਾ. Moreover, I would suggest especially for employers, right? ਉਹਨਾਂ ਨੂੰ ਹੋਰ ਵੀ source countries ਤਲਾਸ਼ਣੇ ਚਾਹੀਦੇ ਜੀ, other than India. Okay. Like Vietnam ਹੋ ਗਿਆ, Philippines ਹੋ ਗਿਆ, ਦੁਬਈ ਹੋ ਗਿਆ, ਮੈਕਸੀਕੋ ਹੋ ਗਿਆ. ਆ ਜਿਹੜੇ ਕੰਟਰੀਆਂ ਦਾ ਨਾਮ ਲਿਆ ਹੈਗਾ, ਇੱਥੇ ਸਕਸੈਸ ਰੇਟ ਬਹੁਤ ਜ਼ਿਆਦਾ ਹਾਈ ਹੈਗਾ. ਇਹਦੇ ਪਿੱਛੇ ਰੀਜ਼ਨ ਹੈ ਕਿ ਗਵਰਨਮੈਂਟ ਨੂੰ ਪਤਾ ਹੈਗਾ, ਕਿਉਂਕਿ ਵਰਕ ਪਰਮਿਟ ਦੀ ਜਦੋਂ ਐਪਲੀਕੇਸ਼ਨ ਲਾਉਂਦੇ ਆ ਤਾਂ ਬੇਸਿਕ ਆ ਹੈਗਾ ਕਿ ਅਪਰੂਵ ਕਰਨਾ ਹੁੰਦਾ ਕਿ ਫੋਰਨ ਵਰਕਰ ਨੇ ਇੱਥੇ ਆਉਣਾ ਫॉर ਅ ਸੈਟ ਡਿਊਰੇਸ਼ਨ, ਉਸ ਤੋਂ ਬਾਅਦ ਉਹਨਾਂ ਨੇ ਵਾਪਸ ਚਲ ਜਾਣਾ ਹੈ. ਤੇ ਜਿਹੜਾ ਟਰੈਕ ਰੈਕੋਰਡ ਹੈਗਾ ਆਪਣਾ ਉਹ ਇੰਨਾ ਵਧੀਆ ਨਹੀਂ ਹੈਗਾ. ਬਿਲਕੁਲ ਹਾਂ ਬਿਲਕੁਲ, ਪਰ ਠੀਕ ਹੈ ਮਤਲਬ ਜੇ ਇੱਥੇ ਆ ਕੇ ਪੰਜਾਬੀ ਵਸੇ ਨੇ, ਪੰਜਾਬੀਆਂ ਦਾ ਇੱਥੇ ਮੇਨ ਜਿਹੜਾ ਯੋਗਦਾਨ ਰਿਹਾ ਵੀ ਆ ਕੈਨੇਡੀਅਨ ਹਿਸਟਰੀ ਦੇ ਵਿੱਚ, ਤਾਂ ਅਗਲੇ ਕਹਿੰਦੇ ਸਾਡਾ ਹੱਕ ਬਣਦਾ, ਸੋ ਹੱਕ ਨਾਲ ਆ ਕੇ ਇੱਥੇ PR ਲੈਂਦੇ ਨੇ ਔਰ ਰਹਿੰਦੇ ਨੇ. That's true. If you talk about any industry, construction, trucking, everywhere, ਸਾਰੇ ਹਰ ਜਗ੍ਹਾ ਤੇ ਪੰਜਾਬੀ ਛਾਏ ਹੋਏ ਨੇ. ਸੋ ਇਹ ਗੱਲ ਇਹ ਵਧੀਆ. ਹੁਣ ਕਈ ਇੰਡੀਆ ਦੇ ਵਿੱਚ ਬੈਠੇ ਅਨੁਜ ਕੁਝ ਲੋਕ ਇਸ ਚੀਜ਼ ਦਾ ਸਵਾਲ ਕਰਦੇ ਨੇ ਵੀ ਚਾਹੇ ਉਹ ਕਿਸੇ ਵੀ ਸੈਕਟਰ ਦੇ ਵਿੱਚ ਹੈਗੇ ਨੇ, ਚਾਹੇ ਉਹ ਫਰੰਟ ਲਾਈਨ ਵਰਕਰਸ ਨੇ ਜਾਂ ਕੋਈ ਵੀ ਹੋਰ ਥਾਂ 'ਤੇ ਕੰਮ ਕਰਦੇ ਨੇ, ਉਹਨਾਂ ਦਾ ਬੜਾ ਇਹ ਸਵਾਲ ਹੁੰਦਾ ਕਿ ਜਦੋਂ ਅਸੀਂ ਕੈਨੇਡਾ ਤੋਂ LMIA ਲੈਣੀ, ਅਸੀਂ ਕੰਟੈਕਟ ਕਿਹਦੇ ਨਾਲ ਕਰੀਏ, ਤੇ ਜੇ ਕੰਟੈਕਟ ਕਰੀਏ ਤਾਂ ਸਾਨੂੰ ਹਮੇਸ਼ਾ ਅੱਗੋਂ ਇਹੀ ਹੁੰਦਾ ਵੀ ਹੋਰ ਚੀਜ਼ਾਂ 'ਚ ਵੀ ਉਲਝਾ ਦਿੱਤਾ ਜਾਂਦਾ ਹੈ. ਢਿੱਲੋਂ ਜੀ ਨੇ ਗੱਲ ਕੀਤੀ ਸੀ ਵੀ ਪੈਸੇ ਪੂਸੇ ਵੀ ਜਿਹੜੇ ਉਹਨਾਂ ਤੋਂ ਕਾਫੀ ਬੇਸ਼ੱਕ ਲੋੜ ਹੈ, ਪਰ ਇਹ ਗੱਲ ਉਦੋਂ ਤੱਕ ਹੈ ਲੋੜ ਜੋ ਤੱਕ ਇਹ ਚੀਜ਼ ਸਪਰੈਡ ਨਹੀਂ ਕਿਤੇ ਹੁੰਦੀ, ਕਿਸੇ ਨੂੰ ਪਤਾ ਹੀ ਨਹੀਂ ਹੈ, ਲੋਕਾਂ ਨੂੰ ਨਹੀਂ, ਇੰਡੀਆ ਬੈਠੇ ਹਰ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅੱਜ ਕੈਨੇਡਾ ਨੂੰ ਲੋੜ ਹੈ. ਉਹ ਹਜੇ ਵੀ ਉਸ ਦੌੜ ਦੇ ਵਿੱਚ ਸ਼ਾਮਿਲ ਨੇ ਜਿੱਥੇ ਉਹਨਾਂ ਲੱਗਦਾ ਵੀ ਉਹਨਾਂ ਨੂੰ ਲੋੜ ਹੈ ਕੈਨੇਡਾ ਆਉਣ ਦੀ. ਸੋ ਇਸ ਲਈ ਇਦਾਂ ਦੇ ਹਾਲਾਤਾਂ ਦੇ ਵਿੱਚ ਕਈ ਵਾਰੀ ਇੰਪਲੋਇਰਸ ਜਿਹੜੇ ਇੱਥੇ ਬੈਠੇ ਹੁੰਦੇ ਨੇ ਜਿਨ੍ਹਾਂ ਨੂੰ ਲੋੜ ਵੀ ਹੈ ਪਰ ਉੱਥੋਂ ਦਾ ਫਾਇਦਾ ਉਹ ਜ਼ਰੂਰ ਚੁੱਕਦੇ ਨੇ. ਇੱਕ ਚੀਜ਼ ਇਹ ਹੈ, ਸੈਕਿੰਡ ਥਿੰਗ ਇਹ ਕਨਫਿਊਜ਼ਨ ਹੈ ਉਹਨਾਂ ਦੇ ਵਿੱਚ, ਕਈ ਵਾਰੀ ਇਹ ਕਿਹਾ ਜਾ ਰਿਹਾ ਕਿ ਉੱਥੇ ਬੈਠਾ ਬੰਦਾ ਜਦੋਂ ਇੱਥੇ LMIA ਅਪਲਾਈ ਕਰੇਗਾ ਤਾਂ ਇਟਸ ਅ ਲੌਂਗ ਪ੍ਰੋਸੈਸ, ਔਰ ਹੋ ਸਕਦਾ ਕਿ ਉਹ ਲੌਂਗ ਪ੍ਰੋਸੈਸ ਤੋਂ ਬਾਅਦ ਅਪਰੂਵਲ ਫਿਰ ਨਾ ਆ ਜਾਵੇ. ਸੋ ਕੀ ਇਹ ਇਦਾਂ ਹੁੰਦਾ ਹੈ? ਓਕੇ, very tricky question, right? We get a lot of emails, calls from overseas, not only from India, from different countries. जी. कि कह रहे हैं foreign workers कि our resume is awesome, we are looking for workers, right? We are not a recruitment firm, right? ਜਿਹੜੀ ਜੌਬ ਫਾਈਂਡਿੰਗ ਦਾ ਕੰਮ ਹੈਗਾ ਉਹ ਰਿਕਰੂਟਮੈਂਟ ਫਰਮਸ ਕਰਦੀਆਂ ਨੇ ਅਸਲ ਦੇ ਵਿੱਚ, ਰਾਈਟ? ਸੇ ਫॉर ਐਗਜ਼ਾਮਪਲ ਮੈਂ ਇੰਪਲੋਇਰ ਹਾਂ, ਮੈਨੂੰ ਕੋਈ ਕੰਟੈਕਟ ਕਰ ਰਿਹਾ ਹੈਗਾ ਸੇ ਫॉर ਐਗਜ਼ਾਮਪਲ ਇੰਡੀਆ ਤੋਂ, ਸੋ ਦ ਬਿਗ ਪ੍ਰੋਬਲਮ ਇਜ਼ ਸਕਰੀਨਿੰਗ ਕਿ ਉਹ ਕੈਂਡੀਡੇਟ ਜਿਹੜਾ ਹੈਗਾ ਉਹ ਸਹੀ ਕੈਂਡੀਡੇਟ ਹੈਗਾ. ਇੰਟਰਵਿਊ ਕਰ ਲੈਣੀ ਹੈਗੀ ਆਪਾਂ, ਡਾਕੂਮੈਂਟਸ ਚੈੱਕ ਕਰ ਲੈਣੇ ਹੈਗੇ ਆ, ਸਾਰਾ ਕ੍ਰਾਸ ਵੈਰੀਫਾਈ ਕਰ ਲੈਣਾ ਹੈਗਾ, ਬਟ ਸਟਿਲ there will be uncertainty ਕਿ ਉਹ ਜਿਹੜਾ ਫੋਰਨ ਵਰਕਰ ਹੈਗਾ ਜਦੋਂ ਕੈਨੇਡਾ ਚ ਆਊਗਾ ਉਹ ਵਾਕਈ ਕੰਮ ਕਰੂਗਾ ਸਾਡੇ ਨਾਲ, ਉਹ ਸਭ ਤੋਂ ਵੱਡੀ uncertainty ਹੈਗੀ. So in this case what the employers or companies want to do, they want to hire someone who is contacting them through some reference. Exactly, ਕਿਸੇ reference ਦੇ through ਜਾਂ ਕਿਸੇ contact ਦੇ ਵਿੱਚ ਉਹਨਾਂ ਦੇ ਹੋਵੇ, ਹੈ ਨਾ? After all ਦੇਖੋ this is all about references, right? This is the way the businesses work. This is the way we live here, right? It's all about references, connections and everything. So agar India ਤੋਂ ਜਾਂ ਹੋਰ ਕਿਸੇ ਮੁਲਕ ਤੋਂ ਅਗਰ ਆਪਾਂ ਕੈਨੇਡਾ ਦੇ ਵਿੱਚ ਜੌਬ ਲਈ ਅਪਲਾਈ ਕਰ ਰਹੇ ਹਾਂ, LMI ਲੱਭ ਰਹੇ ਹਾਂ, so best is to connect direct with employers. Direct with employers. I will give you one example. We work with big employers, construction sectors, right? We sign a contract with them. Okay, let's do LMIA. Once we have LMIA, we will give you workers. But because we are not a recruitment firm, we cannot provide them workers. So what we do, we have a tie-up with recruiters in Vietnam, Philippines, Mexico, Jamaica, because we trust recruiters because those are licensed people. Right? ਆਪਾਂ ਜਿਹੜੀ selection ਵੀ ਕੀਤੀ ਹੈਗੀ recruiters ਦੀ through phase of series of consultations and verification.
so we can trust those people, ਜੀ right? So we take workers from those recruiters actually. ਜੀ So this is the way the companies do. ਜੀ ਸੋ ਅਨੁਜ ਜੇ EMPLOYERS ਦੀ ਜਿਹੜੀ LMI ਹੈ ਜੋ ਪੋਜ਼ਿਟਿਵ ਹੈ ਲਾਈਕ ਉਹ LMI ਦਾ ਵਕਤ ਜਿਹੜਾ ਉਹ ਥੋੜਾ ਰਹਿ ਗਿਆ ਐਕਸਪਾਇਰ ਹੋਣ ਦਾ ਜਾਂ ਕਹਿ ਲਓ ਕਿ ਜਿੰਨੀ ਦੇਰ ਦੀ ਉਹਦੀ ਅਪਰੂਵਲ ਮਿਲੀ ਹੋਈ ਹੈ ਤਾਂ ਕੀ ਉਹ EMPLOYE ਜਿਹੜਾ ਐਕਸਟੈਂਸ਼ਨ ਦੀ ਜਿਹੜੀ ਉਹ ਰਿਕੁਐਸਟ ਕਰ ਸਕਦਾ ਹੈ? Okay, so now ਹੁਣ ਜਿਹੜਾ ਸਿਨੈਰੀਓ ਹੈਗਾ ਗਵਰਨਮੈਂਟ ਨੇ ਜਿਹੜੀ LMI ਅਪਰੂਵ ਕਰਨੀ ਹੈਗੀ ਉਹ 1.5 ਸਾਲ ਲਈ ਕਰਨੀ ਹੈਗੀ, ਬਟ ਸਟਿਲ there are many employers ਜਿਨ੍ਹਾਂ ਦੀ LMI ਲਾਸਟ ਈਅਰ ਅਪਰੂਵ ਹੋਈ ਸੀਗੀ ਜਾਂ ਕਿ ਇਸ ਪ੍ਰੋਗਰਾਮ ਤੋਂ ਪਹਿਲਾਂ ਲਾਂਚ ਅਪਰੂਵ ਹੋਈ ਸੀਗੀ, still they can request to Service Canada for extending the LMI. We have done this and Service Canada is doing that. ਜੀ Yeah, it can be done, it's possible. ਓਕੇ Yeah. ਸੋ ਜਿਹੜੀ ਇਹ ਜਿਹੜੇ ਹੁਣ ਚੇਂਜਸ ਆ ਰਹੇ ਨੇ ਲੇਬਰ ਮਾਰਕੀਟ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੇ ਨੇ? Okay, ਇੱਕ ਲੇਬਰ ਮਾਰਕੀਟ ਦੀ ਜਿਹੜੀ ਪ੍ਰੋਬਲਮ ਹੈਗੀ ਆ ਸ਼ਾਰਟੇਜ ਆਫ ਵਰਕਰਸ ਉਹ ਤਾਂ ਸੋਲਵ ਹੋ ਜਾਣੀ ਹੈ, ਰਾਈਟ? ਅਨੁਜ ਕੀ ਆਪਾਂ ਪਹਿਲਾ ਕਾਲ ਵੀ ਅਟੈਂਡ ਕਰੀਏ। ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਸਵਾਲ ਹੈ ਜੀ ਤੁਹਾਡਾ? ਜੀ ਮੈਂ ਪ੍ਰੋਗਰਾਮ ਵਿੱਚ ਜਾ ਸਕਦੀ ਹਾਂ? ਸ਼ਾਇਰੀ ਦੇ ਪ੍ਰੋਗਰਾਮ ਜੀ ਜੀ ਹਾਂਜੀ, ਤੁਸੀਂ ਸ਼ਾਇਰੀ ਦੇ ਪ੍ਰੋਗਰਾਮ 'ਚ ਕਾਲ ਕੀਤੀ, ਤੁਸੀਂ ਦੱਸੋ ਕੀ ਸਵਾਲ ਹੈ ਤੁਹਾਡਾ? ਮੇਰਾ LMI ਦੇ ਰਿਲੇਟਡ ਕੁਐਸਚਨ ਹੈਗਾ ਆ। ਹਾਂਜੀ ਪੁੱਛੋ ਜੀ। ਮੈਂ ਇਹ ਪੁੱਛਣਾ ਹੈ ਕਿ ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ। ਜੀ ਮੈਮ ਮੇਰਾ ਇਹ ਕੁਐਸਚਨ ਫਸਟ ਆਫ ਆਲ ਤਾਂ ਮੈਂ ਤੁਹਾਡਾ ਥੈਂਕ ਯੂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬਹੁਤ ਸੋਹਣਾ ਪ੍ਰੋਗਰਾਮ ਲੈ ਕੇ ਆਏ ਜੀ, ਆ। ਬਹੁਤ ਜ਼ਿਆਦਾ ਨੌਲੇਜ ਮਿਲ ਰਹੀ ਹੈ ਸਾਨੂੰ, ਬਹੁਤ ਸਾਰੀ ਇਨਫੋਰਮੇਸ਼ਨ ਮਿਲ ਰਹੀ ਹੈ। ਥੈਂਕ ਯੂ ਸੋ ਮਚ ਐਨੂਅਲ ਸਰ ਜੀ, ਥੈਂਕ ਯੂ। ਬਹੁਤ ਵਧੀਆ ਡਿਟੇਲ ਦੇ ਵਿੱਚ ਤੁਸੀਂ ਦੱਸ ਰਹੇ ਹੋ ਜੀ, ਥੈਂਕ ਯੂ। ਮੇਰਾ ਕੁਐਸਚਨ ਇਹ ਹੈ ਕਿ ਮੈਂ ਓਪਨ ਵਰਕ ਪਰਮਿਟ ਤੇ ਹੈਗੀ ਆ ਇੱਥੇ ਕੈਨੇਡਾ ਦੇ ਵਿੱਚ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਐਂਡ ਮੇਰੇ ਐਕਸਪ੍ਰੈਸ ਐਂਟਰੀ ਦੇ ਵਿੱਚ ਅਰਾਊਂਡ 400 ਸਕੋਰ ਬਣਦੇ ਪਏ ਨੇ ਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਮੇਰੇ ਜਿਹੜੀ ਐਕਸਪ੍ਰੈਸ ਐਂਟਰੀ ਵਿੱਚ ਫਾਈਲ ਲਾਉਣ ਦੇ ਲਈ ਕਿ ਮੇਰੇ 400 ਦੇ ਅਰਾਊਂਡ ਸਕੋਰ ਬਣਦੇ ਪਏ ਆ, ਦੈਨ ਵੀ ਮੈਨੂੰ LMI ਲੈਣ ਦੀ ਲੋੜ ਹੈਗੀ ਹੈ ਕਿ ਨਹੀਂ? ਜੀ ਓਕੇ, ਬਿਲਕੁਲ ਅਸੀਂ ਇਸ ਤੇ ਕਰਦੇ ਹਾਂ ਜੀ ਗੱਲ। ਥੈਂਕ ਯੂ ਸੋ ਮਚ। ਤੁਸੀਂ ਸੁਣ ਸਕਦੇ ਹੋ ਟੀਵੀ ਤੇ। ਥੈਂਕ ਯੂ। ਓਕੇ ਇੱਕ ਕੁਐਸਚਨ ਹੋ ਰਿਹਾ ਹੈ। ਹਾਂਜੀ ਪੁੱਛੋ। ਕੁਐਸਚਨ ਇਹ ਹੈ ਕਿ ਜਿਹੜਾ ਹੁਣ ਐਕਸਪ੍ਰੈਸ ਐਂਟਰੀ ਦਾ ਡਰਾ ਨਹੀਂ ਨਿਕਲ ਰਿਹਾ, ਹੁਣ ਕੀ ਲਾਈਕ ਐਸਟੀਮੇਟਡ ਕੀ ਹੈਗਾ ਆ ਇਨ ਫਿਊਚਰ ਕਿ ਜਿਹੜਾ ਸਕੋਰ ਆਊਗਾ ਡਾਊਨ ਜਾਊਗਾ ਜਾਂ ਫਿਰ ਅਪ ਜਾਊਗਾ, ਕਿੰਨਾ ਕੁ ਸਕੋਰ ਰਹੇਗਾ, ਕੋਈ ਐਸਟੀਮੇਟ? ਜੀ ਠੀਕ ਹੈ ਜੀ, ਕਰਦੇ ਹਾਂ ਜੀ ਦੋਨੋਂ ਸਵਾਲਾਂ ਤੇ ਗੱਲ। ਥੈਂਕ ਯੂ। ਓਕੇ, ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ। Okay, this is a very nice question. Yeah. Right? We get a lot of questions, same question every day. Although it's off question from the topic, right? Exactly. But still, I would like to answer this question. I would like to talk about something, right? देखो, इस वेले आ सब तो बड़ी प्रॉब्लम हैगी कि PR ਲਈ ਜਿਹੜੀ ਆਪਸ਼ਨਸ ਹੈਗੀਆਂ ਬਹੁਤ ਲਿਮਿਟਡ ਹੈਗੀਆਂ। ਐਕਸਪ੍ਰੈਸ ਐਂਟਰੀ ਸਮਝ ਲਓ ਪਿਛਲੇ ਸਾਲ ਸਤੰਬਰ ਤੋਂ ਬੰਦ ਹੈਗੀ ਆ। They are targeting only PNPs. And PNP is different, right? PNP is more competitive because there is no option other than PNP. So PNP ਲਈ ਜਿਹੜੇ candidate qualify ਕਰਦੇ ਨੇ ਉਹ highly skilled ਹੁੰਦੇ ਨੇ, bachelors, something like that, higher positions, higher salary, ਉੱਥੇ ਬਹੁਤ ਘੱਟ candidates ਆएंगे. Most of the candidates, majority of the candidates qualifies under Canadian experience class, right? ਉਹ last year September ਤੋਂ ਬੰਦ ਹੈਗਾ। ਬੰਦ ਹੋਣ ਦੇ ਪਿੱਛੇ main reason ਸੀਗਾ huge backlog, 1.9 million applications. Now they're trying, IRCC is trying their best to reduce the backlog. Practically socho, all is about human resources. During pandemic they shut down their offices, officers are working from home. Literally they were having no resources to process those applications. Now they have started processing. So उन्होंने तां करके बंद किया हुआ है कि if they start accepting more applications, backlog होर बढ़ जाऊगा ते उन्होंने जो service standard हैगा 6 months तक processing वो फिर होर बढ़ जाऊगा ते उस चीज़ ਨੂੰ tackle ਕਰਨ ਲਈ service standard ਨੂੰ ਬਣਾਏ ਰੱਖਣ ਲਈ ਉਹਨਾਂ ਨੇ ਹਜੇ ਬੰਦ ਕੀਤਾ ਹੈਗਾ। For all our listeners who wants to apply for PR and they are in Canada, I would say ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਹੈ। Express entry will open and
apart from express entry, still, there is a positive things that TR to PR program will open again. So get ready for that, get your IELTS done, get your PCC done. It's only the matter of the fact that when they will announce it, but they will do something. And think in another way. मैं हमेशा client ਨੂੰ ਕਹਿੰਦਾ ਹੁੰਦਾ ਕਿ ਸਾਰੀ picture ਨੂੰ ਨਾ ਇੱਕ ਦੂਜੇ ਨਜ਼ਰੀਏ ਤੋਂ ਵੇਖੋ। ਦੇਖੋ ਗਵਰਨਮੈਂਟ ਦੀ ਵੀ ਕੋਸ਼ਿਸ਼ ਆਈ ਰਹਿੰਦੀ ਹੈਗੀ ਕਿ ਆਪਾਂ ਪੀਆਰ ਉਹਨਾਂ ਨੂੰ ਦਈਏ ਜਿਹੜੇ ਇੱਥੇ ਪਹਿਲਾਂ ਹੈਗੇ। ਬਿਲਕੁਲ ਜੀ, ਬਿਲਕੁਲ। ਦੇਖੋ ਇਟਸ ਅ ਮੈਟਰ ਆਫ ਕਿ ਇਸ ਵੇਲੇ ਹਾਲਾਤ ਥੋੜੇ ਜਿਹੇ ਔਖੇ ਬਣੇ ਪਏ ਨੇ, ਉਹ ਇਸ ਵੇਲੇ ਪੀਆਰ ਲੈਣੀ ਔਖੀ ਹੈਗੀ ਇਨ ਸਿੰਪਲ ਵਰਡਸ। ਵਿੱਚੋਂ ਦੀ ਸੌਖੀ ਵੀ ਹੋਈ ਕਿ ਜਿਹੜੇ ਇੱਥੇ ਰਹਿਣ ਵਾਲੇ ਲਈ ਬਹੁਤ ਸੌਖੀ ਹੋਈ ਕਿ ਉਹਨਾਂ ਨੇ ਧੜਾ ਧੜ ਪੀਆਰ ਦਿੱਤੀਆਂ। ਨੋ ਡਾਊਟ ਬੈਕਲੌਗ ਅਜੇ ਹੈਗਾ, ਬਟ ਜਿੰਨੀ ਕੋਸ਼ਿਸ਼ ਹੋ ਸਕੀ ਉਹਨਾਂ ਨੇ ਕੀਤਾ। ਸੋ ਬੀ ਪੇਸ਼ੈਂਟ, things will happen positive. TR to PR program ਹੋਣ ਦੇ ਪੂਰੇ ਚਾਂਸਸ ਨੇ। ਐਕਸਪ੍ਰੈਸ ਐਂਟਰੀ ਵੀ ਓਪਨ ਹੋਊਗੀ ਨੈਕਸਟ ਈਅਰ, ਹੋ ਸਕਦਾ ਗਵਰਨਮੈਂਟ ਕਰੇ ਓਨਲੀ ਕੈਨੇਡੀਅਨ ਐਕਸਪੀਰੀਅੰਸ ਕਲਾਸ। PR ਲੈਣੀ ਉਹਨਾਂ ਦੇ ਲਈ ਔਖੀ ਹੋਣੀ ਹੈਗੀ ਹੁਣ ਜਿਹੜੇ ਬਾਹਰ ਬੈਠੇ ਨੇ। ਬਿਲਕੁਲ, ਬਿਕਾਜ਼ ਨਾਓ ਥਰੂ ਐਕਸਪ੍ਰੈਸ ਮੈਂ ਚੀਜ਼ ਦੱਸਣਾ ਚਾਹੁੰਦਾ ਆਪਦੇ ਮਤਲਬ ਵਿਊਅਰਸ ਨੂੰ ਕਿ ਐਕਸਪ੍ਰੈਸ ਐਂਟਰੀ ਨੂੰ ਉਹਨਾਂ ਨੇ ਫਲੈਗਸ਼ਿਪ ਪ੍ਰੋਗਰਾਮ ਬਣਾ ਕੇ ਕੋਸ਼ਿਸ਼ ਕਰਨੀ ਹੈਗੀ ਕਿ ਬਾਹਰ ਤੋਂ ਕੱਲੇ cream ਲੈ ਕੇ ਆਈ ਜਾਵੇ in simple words, right? Exactly. So they are going to do this in this way. Occupation ਜਿਹੜੇ ਸੈਕਟਰਸ ਦੇ ਵਿੱਚ ਲੋਡ ਹੈਗੀ ਆ ਉਹਨਾਂ ਨੇ ਕੱਲੇ ਉਹ ਕੈਂਡੀਡੇਟਸ ਨੂੰ ਇਨਵੀਟੇਸ਼ਨ ਭੇਜਣੀ ਹੈਗੀ ਇਰਰਿਸਪੈਕਟਿਵ ਆਫ ਪੁਆਇੰਟਸ ਐਂਡ ਆਲ। ਸੋ ਅਨੁਜ, ਆਈ ਥਿੰਕ ਦੋਨੋਂ ਸਵਾਲਾਂ ਦਾ ਜਵਾਬ ਤੁਸੀਂ ਇਹਨਾਂ ਦਾ ਕੰਪਲੀਟ ਹੋ ਚੁੱਕਿਆ। ਇੱਕ ਇਹਨਾਂ ਨੇ ਪੁੱਛਿਆ ਸੀਗਾ ਇਹਨਾਂ ਦੇ ਪੁਆਇੰਟਸ ਨੂੰ ਰਿਲੇਟਡ ਕਿ ਇਹਨਾਂ ਦੀ ਸਟੂਡੈਂਟ ਉਹਦੇ ਤੇ ਹੈਗੇ ਐਲਐਮਆਈ। ਸੋ ਓਕੇ, ਇਨ ਆਰਡਰ ਟੂ ਇਨਕਰੀਜ਼ ਦ ਪੁਆਇੰਟਸ, ਮੰਨ ਲਓ ਆਪਣੇ ਪੁਆਇੰਟਸ 400 ਜਾਂ 420 ਦੇ ਲਾਗੇ ਸ਼ਾਗੇ ਬਣ ਰਹੇ ਨੇ, then if their employer is willing to help through LMIA, ELMIA, and there is no government fee in it. There's no government fee. Because student category if she has still work permit valid for at least 1 year, agar saal da work permit haje bhi kyunki na de kole I think post graduation work permit हैगा, right? So still it's valid for 1 year. She may apply for ELMIA and it's free of cost by the government. She will get 50 points. So express entry draws will resume maybe July, August, so don't worry. Be patient. ਬਿਲਕੁਲ। ਅਨੁਜ, ਹੁਣ ਬਹੁਤ ਸਾਰੇ ਸਵਾਲ ਫੇਸਬੁੱਕ ਤੇ ਆਏ ਨੇ ਮੇਰੇ ਕੋਲ, ਜਿਨ੍ਹਾਂ ਦੇ ਵਿੱਚ ਮੈਂ ਸਵਾਲ ਪੜ੍ਹਨਾ ਚਾਹਾਂਗੀ। ਜਸ਼ਿੰਦਰ ਜੋਸ਼ ਇਹ ਕਹਿੰਦੇ ਨੇ ਕਿ ਇਹ ਦੱਸਿਆ ਜਾਵੇ ਕਿ ਜਿਹੜਾ ਕੈਨੇਡਾ ਸਰਕਾਰ ਵਿਜ਼ਟਰ ਵੀਜ਼ਾ 10 ਸਾਲ ਦਾ ਦਿੰਦੀ ਸੀ, ਕਿ ਹੁਣ ਇਹ ਵੀਜ਼ਾ ਲਗਾਤਾਰ ਲਾਗੂ ਹੈ, ਜਾਂ ਜਿਨ੍ਹਾਂ ਨੂੰ ਇਹ ਵੀਜ਼ਾ ਲੱਗਿਆ ਹੋਇਆ ਹੈ ਕਿ ਉਹ 10 ਸਾਲ ਦੇ ਵਿਜ਼ਟਰ ਵੀਜ਼ੇ ਤੇ ਆ ਸਕਦੇ ਨੇ, ਜਾਂ ਉਹਨਾਂ ਨੂੰ ਦੁਬਾਰਾ ਵੀਜ਼ਾ ਲਗਾਉਣਾ ਪਵੇਗਾ? Canadian visitor visa ਤਾਂ still if they have visa they can come. ਉਹ ਆ ਸਕਦੇ ਨੇ, ਆ ਸਕਦੇ ਨੇ। ਉਹ ਤਾਂ ਜਿਹੜੀ travel restrictions ਸੀਗੀਆਂ ਉਹ ਤਾਂ ਲਾਸਟ ਈਅਰ ਐਂਡ ਤੱਕ ਸਾਰੀ ਖਤਮ ਹੋ ਗਈਆਂ ਸੀਗੀਆਂ। there are no restrictions right now. ਸੋ ਜਸ਼ਿੰਦਰ, ਤੁਸੀਂ ਆ ਸਕਦੇ ਹੋ ਜੇ ਤੁਹਾਡੇ ਕੋਲ ਆਲਰੇਡੀ ਕੈਨੇਡੀਅਨ ਵੀਜ਼ਾ ਹੈਗਾ। ਸੋ ਇਸ ਤੋਂ ਇਲਾਵਾ ਓਕੇ, ਸੋ ਗੁਰਪ੍ਰੀਤ ਸੰਧੂ ਨੇ ਲਿਖਿਆ ਕਿ 10 years visitor visa is still available. A person with the 10 years visitor visa can come and stay for 6 months on each visit. Yes. ਜੀ ਓਕੇ। ਸੋ ਜੋਸ਼ਿੰਦਰ, ਤੁਹਾਡੇ ਵਾਲਾ ਸੀ ਜਵਾਬ ਦੇ ਚੁੱਕੇ ਹਾਂ। Okay, so tourist visa is now open. I was applied the CAN Plus in November. Okay, Canada Plus in November 2019, and my biometric was also done on 2/09/2022. But further, no response from embassy. Kindly tell me about it. Okay, so good point, right? Yeah. Last year ਕੀ ਹੋਇਆ September ਦੇ ਵਿੱਚ ਜਦੋਂ ਬੈਕਲੌਗ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਵਿਜ਼ਿਟਰ ਵੀਜ਼ੇ ਲਈ ਉਹਨਾਂ ਨੇ ਇੱਕ ਨਵਾਂ ਪੋਰਟਲ ਸ਼ੁਰੂ ਕੀਤਾ ਹੈਗਾ ਗਵਰਨਮੈਂਟ ਨੇ। ਇਟਸ ਅ ਡਿਫਰੈਂਟ ਪੋਰਟਲ। ਜਿਹੜਾ ਪਹਿਲਾਂ ਪੋਰਟਲ ਗਵਰਨਮੈਂਟ ਯੂਜ਼ ਕਰਦੀ ਸੀ ਕਿ ਮਾਈ CIC ਪੋਰਟਲ, ਉਸ ਤੋਂ ਵੱਖਰਾ ਹੈਗਾ ਪੋਰਟਲ। ਤੇ ਅਗਰ ਇਹਨਾਂ ਨੇ ਪੁਰਾਣੇ ਪੋਰਟਲ ਦੇ ਥਰੂ ਐਪਲੀਕੇਸ਼ਨ ਲਾਈ ਹੈਗੀ ਦੈਨ ਆਈ ਵਿਲ ਸਟਰੋਂਗਲੀ ਸੁਜੈਸਟ ਕਿ ਤੁਸੀਂ ਨਵੇਂ ਪੋਰਟਲ ਤੇ ਐਪਲੀਕੇਸ਼ਨ ਲਾਓ। ਤੇ ਮੋਰ ਓਵਰ ਟੂ ਮੇਕ ਦੀ ਐਪਲੀਕੇਸ਼ਨ ਸਟਰੋਂਗ you can get a good invitation letter based on humanitarian grounds. Okay, I have been away from my family since a long time. I wanted to go to Canada. So apply under a new portal. And then there may be chances, but still the portal is not too fast now. ਜਦੋਂ portal ਸ਼ੁਰੂ ਹੋਇਆ ਸੀਗਾ that time it was very fast. People were getting visas in 2 weeks, but this is slow now. It's 3 months or 4 months. ਠੀਕ ਹੈ। ਸੋ ਇੱਥੇ ਕਈ ਲੋਕ ਇਹੋ ਜਿਹੇ ਨੇ ਜਿਹੜੇ ਮਿਨਿਸਟਰੀ ਨੂੰ ਬਹੁਤ ਗਾਲਾਂ ਕੱਢ ਰਹੇ ਨੇ
LMI ਦੇ ਪੈਸੇ ਨੂੰ ਲੈ ਕੇ ਸੋ ਉਹਦਾ ਸਵਾਲ ਮੈਂ ਉਹਦਾ ਜਵਾਬ ਮੈਂ ਤੁਹਾਡੇ ਤੋਂ ਨਹੀਂ ਲਵਾਂਗੀ। ਨਹੀਂ you can ask. I'm very honest, straightforward. It's your choice. ਹਾਂ ਸੋ ਇਹਦੇ ਵਿੱਚ ਕੁਝ ਪ੍ਰਿਤਪਾਲ ਸਿੰਘ ਸੇਖੋ ਨੇ ਉਹਨਾਂ ਨੇ ਲਿਖਿਆ ਵੀ LMI on sale and the minister is saying there are only a few bad actors in community. Shame on you, ministry, you not knowing LMIA is on sale for 40,000 to 60,000 per work permit. Okay, I'll talk about this, right? Okay, this is the area jithe you know front te aake people would not like to talk about, right? Okay, ਇਹਦੇ ਵਿੱਚ ਕੀ ਹੈਗਾ ਕਿ ਡੈਸਪਰੇਟਨੈਸ ਟੂ ਗੈਟ ਅ ਵਰਕ ਪਰਮਿਟ, ਡੈਸਪਰੇਟ ਐਕਸਪਲੋਇਟ ਕਿਹਨਾਂ ਨੇ ਹੋਣਾ ਹੈਗਾ, ਜਿਹੜਾ ਆਪ ਐਕਸਪਲੋਇਟ ਹੋਣਾ ਚਾਹੁੰਦਾ ਹੈ, right? Why my question is, say for example employer is asking 40,000, my question to them is why you are paying 40,000? ਜੀ ਬਿਲਕੁਲ, don't pay them, don't get exploited. ਜਿਹਨੂੰ ਲੋੜ ਹੋਏਗੀ ਉਹ ਆਪੇ what about this? ਹਾਇਰ ਕਰੇਗਾ, don't pay them, right? ਦੂਜੀ ਚੀਜ਼ ਗਵਰਨਮੈਂਟ ਨੇ ਜਿਹੜੀ ਇਨਸਪੈਕਸ਼ਨ ਹੈਗੀ ਆ ਹੁਣ ਬਹੁਤ ਸਟਰੋਂਗ ਕੀਤੀ ਹੈਗੀ, ਜਿਹੜਾ ਕੰਪਲਾਇੰਸ ਦਾ ਇਨਸਪੈਕਸ਼ਨ ਦਾ ਪਾਰਟ ਹੈਗਾ ਇੰਨਾ ਸਟਰੋਂਗ ਕੀਤਾ ਹੈਗਾ ਕਿ ਜਿਹੜਾ ਵੀ ਕੋਈ ਅਗਰ ਵਰਕਰ ਐਕਸਪਲੋਇਟਡ ਹੈਗਾ, there is a hotline, they can call to that department, they can record and present them as a proof. It's very hard now, so employers ਸਮਝ ਲਓ ਕਿ ਜਿਹੜੇ ਵਧੀਆ employers ਨੇ, yeah, you can take the call. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪ੍ਰੋਗਰਾਮ ਵੇਖਦਾ ਸੀਗਾ, ਉਹ ਕਾਫੀ ਵਧੀਆ ਸੀਗਾ ਜੀ, ਥੈਂਕ ਯੂ। ਮੇਰਾ ਨਾਮ ਰਾਜੀਵ ਹੈ। ਹਾਂਜੀ ਰਾਜੀਵ ਜੀ, ਕੀ ਸਵਾਲ ਹੈ ਜੀ? ਮੈਨੂੰ ਪੁੱਛਣਾ ਸੀਗਾ, ਮੇਰੀ ਇੱਕ ਭੈਣ ਰਹਿੰਦੀ ਇੰਡੀਆ, ਉਹਨੇ ਹੋਟਲ ਮੈਨੇਜਮੈਂਟ ਕੀਤਾ ਹੋਇਆ ਉੱਥੇ, ਤੇ ਉਹ LMIA ਤੇ ਇੱਥੇ ਆ ਸਕਦੀ ਹੈ? ਜੀ ਓਕੇ ਜੀ, ਕਰਦੇ ਹਾਂ ਗੱਲ, ਥੈਂਕ ਯੂ। ਹਾਂਜੀ ਅਨੁਜ। The generic answer is yes, she may apply if she has a job offer. Exactly, job offer है तो आ सकती है, हाँ बिल्कुल। Then she may apply, and this is the right time I would say, क्योंकि होटल इंडस्ट्री ਦੀ ਅਗਰ ਗੱਲ ਕਰੀਏ ਆਪਾਂ, during pandemic जी hotel industry ਨੇ lay off ਕੀਤਾ ਸੀਗਾ, they were getting benefits from the government, but now what's now? They are fully occupied, they are fully busy. हाँ जी, busy ਇੰਨੇ ਹੈਗੇ ਕਿ ਉਹਨਾਂ ਦੇ ਕੋਲੇ workers ਹੀ ਨਹੀਂ ਹੈਗੇ, ਕਿਉਂਕਿ ਜਿਹੜੇ workers ਕੰਮ ਕਰਦੇ ਸੀ ਉਹਨਾਂ ਨੂੰ lay off ਕਰਤਾ, ਉਹ ਚਲੇ ਗਏ, now they don't want to come back to the workforce. so ਜਿਹੜੀ ਹੋਟਲ ਇੰਡਸਟਰੀ ਹੈਗੀ, ਮੋਟਲ ਇੰਡਸਟਰੀ ਹੈਗੀ, ਐਕੋਮੋਡੇਸ਼ਨ ਇੰਡਸਟਰੀ ਹੈਗੀ, ਉੱਥੇ ਸਮਝ ਲਓ ਇਸ ਲਈ ਬਹੁਤ ਜ਼ਿਆਦਾ ਸ਼ਾਰਟੇਜ ਹੈਗੀ ਆ, ਤੇ ਉੱਥੇ ਅਗਰ ਕਿਸੇ ਨੇ ਵੀ LMI ਅਪਲਾਈ ਕਰਨੀ ਹੈਗੀ, ਇਟਸ ਗੋਇੰਗ ਟੂ ਬੀ ਪੋਜ਼ਿਟਿਵ। ਜਿਹੜੇ ਵਰਕਰਸ ਨੇ ਵਰਕ ਪਰਮਿਟ ਦੀ ਫਾਈਲ ਲਾਉਣੀ ਹੈਗੀ, ਉੱਥੇ ਵੀ देयर आर फेयर चांसेस ऑफ अप्रूवल, so this is the right time if someone wants to work in accommodation sector. so thank you so much ਅਨੁਜ, ਤੁਸੀਂ ਸਟੂਡੀਓ ਦੇ ਵਿੱਚ ਆਏ, ਔਰ LMI ਇੱਕ ਬਹੁਤ ਹੀ ਵੱਡਾ ਜਿਹੜਾ ਮੁੱਦਾ ਸੀ ਕਹਿ ਸਕਦੇ ਹਾਂ, ਔਰ ਜਿਹਦੇ ਸੰਬੰਧੀ ਵਿਸਥਾਰ ਦੇ ਨਾਲ ਜਾਣਕਾਰੀ ਜਿਹੜੀ ਹਾਸਲ ਹੋਣਾ ਹਰ ਪਰਸਨ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸੋ ਥੈਂਕ ਯੂ ਸੋ ਮਚ, ਤੁਸੀਂ ਇਸ ਤੇ ਗੱਲ ਕੀਤੀ। ਹੋ ਸਕਦਾ ਇਹਦੇ ਵਿੱਚ ਜਦੋਂ ਚੇਂਜਸ ਆਉਂਦੇ ਨੇ ਤਾਂ ਫਿਰ ਅਸੀਂ ਇਸ ਤੇ ਗੱਲ ਕਰਦੇ ਜਿਹੜੇ ਆ ਨਜ਼ਰ ਆਈਏ। ਥੈਂਕ ਯੂ ਸੋ ਮਚ। Thank you very much, Sherry, and if viewers have any questions to us, they can call us at 778 564 3555, and thank you very much ਜੀ। ਸੋ ਥੈਂਕ ਯੂ ਅਨੁਜ ਗੱਲਬਾਤ ਕਰਨ ਦੇ ਲਈ। thanks ਜੀ ਸੋ ਅਨੁਜ ਸਾਡੇ ਨਾਲ ਜੁੜੇ ਹੋਏ ਸੀਗੇ। ਸੋ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੇ LMIA ਦੀ ਇਸ ਪੂਰੀ ਡਿਟੇਲ ਜਿਹੜੀ ਹੈ ਉਹਨੂੰ ਤੁਸੀਂ ਸੁਣਨਾ ਚਾਹੁੰਦੇ ਹੋ ਦੁਬਾਰਾ ਤੋਂ ਤਾਂ ਚੈਨਲ ਪੰਜਾਬੀ ਦੇ ਜਿਹੜੇ ਫੇਸਬੁੱਕ ਪੇਜ ਦੇ ਉੱਤੇ ਓਵਰਆਲ ਇਹਦੀ ਡਿਟੇਲ ਸਾਰੀ ਹੈਗੀ ਹੈ, ਸੋ ਤੁਸੀਂ ਸੁਣ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਇੱਕ ਸ਼ਾਰਟ ਨਿਊਜ਼ ਵੀ ਇਹਦੇ ਤੇ ਕਰਕੇ ਜਲਦੀ ਹੀ ਤੁਹਾਡੀ ਜਿਹੜੀ ਜਾਣਕਾਰੀ ਵਾਸਤੇ ਹੈ ਉਹ ਵੀ ਅਸੀਂ ਚਲਾ ਸਕੀਏ। ਸੋ ਉਮੀਦ ਕਰਦੇ ਹਾਂ ਕੋਈ ਵੀ ਤੁਹਾਨੂੰ ਹੋਰ ਜਾਣਕਾਰੀ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਅਨੁਜ ਨੇ ਤੁਹਾਨੂੰ ਨੰਬਰ ਦੇ ਦਿੱਤਾ ਹੈਗਾ, ਸੋ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਜਾਂ LMIA ਰਿਗਾਰਡਿੰਗ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੁਸੀਂ ਸਾਨੂੰ ਵੀ ਜਿਹੜੇ ਆਪਣੇ ਸਵਾਲ ਲਿਖ ਕੇ ਭੇਜ ਸਕਦੇ ਹੋ, ਅਸੀਂ ਉਹਨਾਂ ਦਾ ਜਵਾਬ ਜ਼ਰੂਰ ਲਵਾਂਗੇ। ਥੈਂਕ ਯੂ ਸੋ ਮਚ। ਲੌਂਗ ਵੀਕਐਂਡ ਹੈ, ਸਾਰੇ ਜਣੇ ਆਪਣਾ ਖਿਆਲ ਜ਼ਰੂਰ ਰੱਖਿਓ। ਫਿਰ ਮਿਲਦੇ ਹਾਂ ਦ ਮਾਰਨਿੰਗ ਸ਼ੋਅ ਦੇ ਵਿੱਚ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।